जस टीवी देख रहे हो तुसी, मैं के पी सिंह टू द पॉइंट में तुहाडा स्वागत करदा हां। करोना के मामले दे विच भारत दुनिया दे विच सत्तवें स्थान पर पहुँच चुकिया हुण तक की अपडेट के मुताबिक, तो इस दे विचाले अनलॉक पार्ट वन उसका आगाज़ हो चुकिया। तो सत्त पेजां की चिट्ठी ये तीन संस्थावां लिखदियां, वह मेरे हाथ में है, IPHA, IAPSM ते इंडियन एसोसिएशन ऑफ एपिडेमियोलॉजिस्ट। इन्होंने चिट्ठी लिखी है, प्रधानमंत्री ने चिट्ठी लिखी है, इन्होंने कई सवाल चुके हैं। उन्होंने सवालों के विचाले एक सवाल है जिहड़ा वो लोगों वालों पूछा जा रहा है कि जदों करोना वायरस के मामले इन्ने वध रहे हैं तो उसके विचाले ये अनलॉक वाली नीति की है, तो करोना वायरस के लिए लॉकडाउन 4 तो लैके अनलॉक 1 के आगाज़ तक हुण तक खटिया की हैगा। इस करके सवाल एक पूछना पवेगा, करोना वाला भारत अनलॉक क्यों? बड़ा सवाल एक पूछा जाएगा इस डिबेट के, बड़ा सवाल यह पूछा जाएगा कि देश में करोना वायरस से पोलिटिकल साइंस फैसले कर रही है। इस सवाल पर बहस होगी, दो खास मेहमान साडा मौजूद है, उन्होंने तारुफ करा रहे हैं, डॉक्टर हर्षवर्धन पुरी थोरैसिक सर्जन ने, सर गंगाराम होस्पिटल के ये बड़े ही माहर डॉक्टर ने, ते इन्हों पता दिल्ली दे विच की हालात है, महाराष्ट्र दे विच की हालात है, दुनिया विच की हालात है, देश विच की हालात है, उसके बावजूद है जिहड़ा ये अनलॉक पार्ट वन क्यों शुरू कर दिता गया। डॉक्टर पुरी तुहाडा बहुत स्वागत है सर। नमस्कार जी, तुहाडे सारे दर्शकों नूं मेरा नमस्कार, तुहाडी फतेह कबूल है जी सारे नूं। डॉक्टर रमणीक सिंह बेदी ये वाइस चेयरमैन ने IMA दे, होस्पिटल बोर्ड ऑफ इंडिया के, बच्चों के रोगों के माहर ने, एडवाइजर ने वर्ल्ड मैडिकल एसोसिएशन के, तो इन्हों भली भांत पता हैगा कि इस चिट्ठी का मतलब की हुंदा, जो चिट्ठी लिखी जाती है तो मैडिकल साइंस से पोलिटिकल साइंस का फर्क की हैगा, वो इन्हों समझने की कोशिश करेंगे। वैसे डॉक्टर पुरी भी इन्होंने सवालों का जवाब दे देंगे, पर इन तो खास तौर पर समझने की कोशिश करा। डॉक्टर रमणीक सिंह बेदी सर, तुहाडा बहुत स्वागत है। थैंक यू जी। सब तो सवाल, पहला सवाल बेदी साहब तुहानू करना चाहूँगा, बेदी साहब, बेदी साहब एक सवाल पूछा जाता वार बार कि लॉकडाउन 4 हो गया, उस तो बाद लॉकडाउन 5 तो अनलॉक पार्ट 1 का आगाज हो चुका, लोगों का एक सवाल है तो मेरा भी उही सवाल है, असी खटिया की? ये जिहड़ा तुहाडा सवाल है, लोगों का सवाल है, ये डॉक्टरों का भी सवाल है। देखो मैं इस बहस नूं इस तरह कह के शुरू करना चाहूंगा कि ये मन्या जाएगा कि ये मेडिकल एमरजेंसी है, ये मेडिकल पेंडेमिक हैगा, तो इहदे वास्ते कोई ये रॉकेट साइंस नहीं है कि इहदे विच मेडिकल एक्सपर्ट्स डिफरेंट जिहड़े स्पैशलिटी दे ने, जिवें तुसीं कहा एपिडेमियोलॉजिस्ट आंदे ने, PSM दे आंदे ने, सोशल साइंटिस्ट आंदे ने, ICMR भी आंदा है, तो इस तरह ये सारे संस्थावां दी एक एक्सपर्ट कमेटी बननी चाहिए सीगी, और सारे डायरेक्शन फ्रॉम बॉटम टू टॉप एंड टॉप टू बॉटम हेल्थ एक्सपर्ट्स दे तरफ तो आने चाहिए सीगे, और इहदी जिहड़ी है एडमिनिस्ट्रेशन या गवर्नमेंट जिहड़ी है उन्हां नूं इंप्लीमेंट कर दी। मैं जे उदाहरण दवां तो जे असीं वॉर विच जाने हैं तो लड़ाई लड़ी जाती है फौजियां नाल जिहड़े ट्रेंड ने, दोज़ हू नो कि टैक्टिक्स की ने, फील्ड विच किवें टैक्टिक्स आणगे या की इतिहार किस टाइम करना हैगा, बट गवर्नमेंट पूरी तरह नाल उन्हूं लॉजिस्टिक्स दे नाल सपोर्ट करती है, इत्थे उल्टा होया है। सो इस करके मैं चर्चा नूं शुरू इस तरह ही करना चाहूंगा कि ये सारा काम ही डॉक्टर्स दे हिसाब नाल उल्टा होया है, डॉक्टर्स डायरेक्शन लै रहे हैं डिप्टी कमिश्नर्स तो या एडमिनिस्ट्रेटर्स तो, और वो इनू एक एडमिनिस्ट्रेटिव डॉक्टर पुरी जो डॉक्टर बरादरी नूं पोलिटिकल साइंस वाले असीं सवाल करदे, सानूं भी बड़ा अजीब लगता है, सानूं इहो जिहे सवाल क्यों करने पैंदे आ, पर जदों डॉक्टर बरादरी खुद इह सवाल शुरू करने पुछने शुरू कर देवे तां फिर सानूं सवाल पुछने पैणगे। डॉक्टर पुरी, मैडिकल साइंस पिछे है, पोलिटिकल साइंस अगे है? बिल्कुल बिल्कुल जी, देखो बड़ा डॉक्टर साहब ने बड़ा सही एग्जाम्पल दिता, जब देखो जी फर्स्ट लॉकडाउन स्टार्ट होया
ਤੇ ਮੈਡੀਕਲ ਐਕਸਪਰਟਸ ਨੂੰ ਪੁੱਛਿਆ ਗਿਆ ਜੀ ਅਸੀਂ ਕੀ ਕਰਨਾ ਚਾਹੀਦਾ ਹੈ। ਮੈਂ ਪਿਛਲੀ ਵਾਰ ਵੀ ਤੁਹਾਨੂੰ ਅਸੀਂ ਸਮਝਿਆ ਸੀ ਲੋਕਡਾਊਨ ਹੁੰਦਾ ਕੀ ਹੈ। ਲੋਕਡਾਊਨ ਤਾਂ ਇਹ ਪੈਂਡੇਮਿਕ ਹੈ ਜਿਸ ਦੇ ਵਾਸਤੇ ਸਾਡੇ ਕੋਲ ਕੋਈ ਵੈਕਸੀਨ ਨਹੀਂ ਹੈ, ਕੋਈ ਦਵਾਈ ਨਹੀਂ ਹੈ, ਅਸੀਂ ਸਿੰਪਟੋਮੈਟਿਕਲੀ ਪੇਸ਼ੈਂਟ ਨੂੰ ਟ੍ਰੀਟ ਕਰਨੇ ਆ, ਤਾਂ ਇਸ ਲੋਕਡਾਊਨ ਦਾ ਜਿਹੜਾ ਇਲਾਜ ਹੁੰਦਾ ਹੈ ਨੋਨ ਫਾਰਮਾਕੋਲੋਜੀਕਲ ਮੈਜਰਸ ਹੁੰਦੇ ਨੇ, ਉਸ ਵਿੱਚ ਕਈ ਕੰਮ ਕੀਤੇ ਜਾਂਦੇ ਨੇ, ਜਿਸ ਤਰ੍ਹਾਂ ਲਾਕਡਾਊਨ ਲਾਇਆ ਜਾਂਦਾ ਹੈ, ਸੋਸ਼ਲ ਡਿਸਟੈਂਸਿੰਗ ਦੀ ਚੀਜ਼ਾਂ ਨੂੰ ਲੋਕਾਂ ਨੂੰ ਸਮਝਾਇਆ ਜਾਂਦਾ ਹੈ, ਮਾਸਕ ਕੀ ਹੁੰਦੇ ਨੇ, ਕਿਸ ਤਰ੍ਹਾਂ ਪਾਣੇ ਨੇ, ਕਿੱਥੇ ਪਾਣੇ ਨੇ ਉਹ ਸਮਝਾਇਆ ਜਾਂਦਾ ਹੈ, ਤੇ ਹੱਥ ਧੋਣੇ ਨੇ ਬਾਰ ਬਾਰ, ਇਹ ਚੀਜ਼ਾਂ ਬਾਰ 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 ਗਵਰਨਮੈਂਟ ਮੈਡੀਕਲ ਐਕਸਪਰਟਸ ਲੋਕਾਂ ਨੂੰ ਸਮਝਾਉਂਦੇ ਨੇ। ਲੋਕਡਾਊਨ ਫਸਟ ਜਦ ਲੱਗਿਆ ਤਾਂ ਲੋਕਾਂ ਨੂੰ ਇਹ ਸਮਝਾਉਣਾ ਸਟਾਰਟ ਕੀਤਾ ਗਿਆ ਕਿ ਹਾਂ ਜੀ ਇਸ ਨੂੰ ਇਸ ਤਰ੍ਹਾਂ ਕਰਨਾ ਹੈ, ਤੁਸੀਂ ਇਹ ਚੀਜ਼ਾਂ ਦਾ ਪਾਲਣ ਕਰਨਾ ਹੈ, ਇਹ ਚੀਜ਼ਾਂ ਬੰਦ ਕਰ ਦੇਣੀਆਂ ਚਾਹੀਦੀਆਂ, ਤੁਹਾਡਾ ਜਿਹੜਾ ਜਿਹੜੇ ਬੜੇ ਮਾਲਸ ਨੇ, ਰਿਲੀਜੀਅਸ ਪਲੇਸਿਸ ਨੇ, ਇਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ, ਤੇ ਉਹ ਹੋਇਆ ਵੀ। ਉਸ ਵਿੱਚ ਕਈ ਕਈ ਨੈਗੇਟਿਵ ਅਸੀਂ ਉਹ ਵੀ ਦੇਖੇ ਕਿ ਨਹੀਂ ਜੀ ਕੁਛ ਕੁਛ ਪਰਟੀਕੁਲਰ ਪਲੇਸਿਸ ਬੰਦ ਨਹੀਂ ਵੀ ਹੋਈਆਂ, ਤੇ ਉੱਥੇ ਬਹੁਤ ਜ਼ਿਆਦਾ ਕੇਸਿਸ ਹੋ ਗਏ, ਤੇ ਮੈਡੀਕਲ ਐਕਸਪਰਟਸ ਉੱਥੇ ਤਾਂ ਗੱਲ ਕਰ ਰਹੇ ਸਨ, ਪਰ ਆਹਿਸਤਾ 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 ਕੀ ਹੋਇਆ ਕਿ ਮੈਡੀਕਲ ਐਕਸਪਰਟਸ ਦੀ ਗੱਲ ਜਿਹੜੀ ਸੀ ਉਹ ਮੈਨੂੰ ਲੱਗਦਾ ਹੈ ਥੋੜ੍ਹੀ ਜਿਹੀ ਪਿੱਛੇ ਰਹਿ ਗਈ, ਤੇ ਜਿਹੜੇ ਐਡਮਿਨਿਸਟ੍ਰੇਟਿਵ ਬਿਊਰੋਕਰੈਟਸ ਜ਼ਿਆਦਾ ਵੱਧ ਕੇ ਇੰਸਟਰਕਸ਼ਨਸ ਦੇਣੇ ਲੱਗ ਗਏ, ਤੇ ਪਤਾ ਚੱਲਾ ਜੀ ਚੱਲਿਆ ਜੀ ਸ਼ਰਾਬ ਦੀ ਦੁਕਾਨਾਂ ਖੋਲਣੀਆਂ ਨੇ। ਮੈਂ ਬੜੀ ਪਰਟੀਕੁਲਰ ਚੀਜ਼ ਦੱਸਣਾ, ਹੋ ਸਕਦਾ ਹੈ ਮੈਂ ਇਕਨੋਮਿਸਟ ਨਹੀਂ ਹਾਂ, ਮੈਂ ਇਕਨੋਮੀ ਦੀ ਗੱਲ ਨਹੀਂ ਕਰ ਸਕਦਾ, ਪਰ ਇੰਨੇ ਵੱਡੇ ਪੈਂਡੇਮਿਕ ਵਿੱਚ ਜਦ ਤੁਸੀਂ ਚੱਲ ਰਹੇ ਹੋ, ਜਦ ਇੰਨਾ ਤੁਹਾਡਾ ਮਤਲਬ ਮਰੀਜ਼ ਵੱਧ ਰਿਹਾ ਹੈ, ਇੱਕ ਛੋਟਾ ਜਿਹਾ ਐਗਜ਼ਾਮਪਲ ਮੈਂ ਦਿੰਦਾ, ਸ਼ਰਾਬ ਦੀ ਦੁਕਾਨ ਖੋਲਣ ਦਾ ਕਿੰਨਾ ਨੈਗੇਟਿਵ ਇਫੈਕਟ ਹੋਇਆ ਹੈ, ਕਿੰਨੀ ਸੋਸ਼ਲ ਡਿਸਟੈਂਸਿੰਗ ਦੀ ਧੱਜੀਆਂ ਉੜੀਆਂ ਉਹਨਾਂ ਸ਼ਰਾਬ ਦੀ ਦੁਕਾਨਾਂ ਦੇ ਬਾਹਰ, ਇਹ ਤੁਸੀਂ ਵੀ ਦੇਖਿਆ। ਸੋ ਜਦ ਇਸ ਤਰ੍ਹਾਂ ਦੇ ਮਾਮਲੇ ਮਤਲਬ ਪੋਲੀਟੀਕਲ ਐਕਸਪਰਟ ਜਦ ਓਪੀਨੀਅਨ ਲੈਣਾ ਸ਼ੁਰੂ ਦੇਣਾ ਸ਼ੁਰੂ ਕਰਦੇ ਨੇ, ਤੇ ਮੈਡੀਕਲ ਐਕਸਪਰਟਸ ਨੂੰ ਮੰਨਣਾ ਪੈਂਦਾ ਹੈ, ਤੇ ਸਿਚੁਏਸ਼ਨ ਅੱਛੀ ਨਹੀਂ ਹੁੰਦੀ। ਸਰ ਪੁਰੀ ਸਾਹਿਬ, WHO ਇਹ ਪੋਲੀਟੀਕਲ ਸਾਇੰਸ ਬਾਡੀ ਹੈ ਜਾਂ ਮੈਡੀਕਲ ਸਾਇੰਸ ਦੀ ਬਾਡੀ ਹੈ? WHO ਮੈਡੀਕਲ ਸਾਇੰਸ ਦੀ, ਮੈਡੀਕਲ ਸਾਇੰਸ ਦੀ ਬਾਡੀ ਹੈ। ਸਰ ਇਸੇ WHO ਤੋਂ ਅਸੀਂ ਸ਼ਾਬਾਸ਼ੀ ਲੈਂਦੇ ਰਹੇ, ਹੁਣ WHO ਕਿਉਂ ਨਹੀਂ ਬੋਲਦਾ ਪਿਆ? ਹਾਂ ਤੇ WHO ਨੇ ਪੁੱਛਣਾ ਪਏਗਾ, ਬਟ ਪੁਆਇੰਟ ਇਹ ਹੈ ਕਿ ਅਸੀਂ ਜਦ ਤੱਕ ਲੋਕਡਾਊਨ 1, ਲੋਕਡਾਊਨ 2 ਦਾ ਤੇ ਲੋਕਡਾਊਨ 3 ਤੱਕ ਅਸੀਂ ਚੱਲ ਰਹੇ ਸਨ, ਅਸੀਂ ਬਿਲਕੁਲ ਠੀਕ ਸਨ। ਲੋਕਡਾਊਨ ਦੀ ਦੋ ਚੀਜ਼ਾਂ ਹੁੰਦੀਆਂ ਨੇ, ਮੈਂ ਪਹਿਲਾਂ ਵੀ ਦੱਸਿਆ ਸੀ, ਫਲੈਟਨ ਦਾ ਕਰਵ ਕੱਟ ਹੋ ਰਿਹਾ ਸੀ, ਕੇਸਿਸ ਕੱਟ ਹੋ ਰਹੇ ਸਨ, ਹੈਲਥ ਕੇਅਰ ਫੈਸਿਲਿਟੀਜ਼ ਨੂੰ ਐਮਪਾਵਰ ਕੀਤਾ ਜਾ ਰਿਹਾ ਸੀ, PPEs ਦਾ ਇੰਤਜ਼ਾਮ ਹੋ ਰਿਹਾ ਸੀ। ਜਿਸ ਤਰ੍ਹਾਂ ਹੀ ਇਹ ਅੱਗੇ ਵਧਿਆ, ਲੋਕਡਾਊਨ 4 ਜਦ ਹੋਰ ਚੀਜ਼ਾਂ ਨੂੰ ਰਿਸਟ੍ਰਿਕਟ ਕਰਨਾ ਚਾਹੀਦਾ ਸੀ, ਬਾਡੀਜ਼ ਨੂੰ ਨਾਲ ਲੈ ਕੇ ਗੱਲ ਕਰਨੀ ਚਾਹੀਦੀ ਸੀ, ਐਪੀਡੈਮੋਲੋਜੀ। ਥੋੜ੍ਹਾ ਥੋੜ੍ਹਾ ਡਾਟਾ ਦੱਸ ਦੇਵਾਂ, ਥੋੜ੍ਹਾ ਡਾਟਾ ਦੱਸ ਦੇਵਾਂ। ਪਹਿਲੇ ਲੋਕਡਾਊਨ 'ਚ ਸਾਡੇ ਕੋਲ ਸੀ 10,877 ਕੇਸ, ਦੂਜੇ ਲੋਕਡਾਊਨ 'ਚ ਸਾਡੇ ਕੋਲ 31,094 ਕੇਸ, ਤੀਜੇ ਲੋਕਡਾਊਨ ਖਤਮ ਹੁੰਦੇ ਸਾਡੇ ਕੋਲ ਆ ਗਏ 53,636 ਕੇਸ, ਹੁਣ ਅਸੀਂ 5ਵੇਂ ਅਤੇ ਅਨਲੋਕ 1 ਦੇ ਪਾਰਟ ਵਿੱਚ ਖੜੇ ਹਾਂ, 2,00,000 ਦੇ ਨੇੜੇ। ਡਾਕਟਰ ਪੁਰੀ, ਮੇਰਾ ਸਵਾਲ ਇਹ ਸੀ, ਅਸੀਂ ਖੱਟਿਆ ਕੀ? ਇਹ ਸਭ ਤੋਂ ਵੱਡੀ ਜਿਹੜੀ ਹੁਣ ਸ਼ੁਰੂ ਹੋਈ, ਦੇਖੋ ਮੈਂ ਸਿੰਪਲ ਜਿਹੀ ਗੱਲ ਦੱਸਾਂਗਾ, ਮੈਡੀਕਲ ਐਕਸਪਰਟਸ ਦੀ ਮੰਨੋ ਤੇ ਇਹ ਵੀ ਪੀਕ ਨਹੀਂ ਹੈ, ਪੀਕ ਹਲੇ ਵੀ ਆਣੀ ਹੈ। ਤੇ ਹੁਣ ਗੱਲ ਇਹ ਹੈ ਕਿ ਲੋਕਾਂ ਨੂੰ ਇਹ ਸੋਚਣਾ ਪਏਗਾ ਕਿ ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾਉਣਾ, ਕਿਉਂਕਿ ਸਰਕਾਰ ਜਿਹੜੀ ਹੈ ਉਹ ਇਕਨੋਮੀ ਨੂੰ ਵੀ ਦੇਖ ਰਹੀ ਹੈ, ਉਹ ਬਹੁਤ ਸਾਰੀ ਚੀਜ਼ਾਂ ਨੂੰ ਦੇਖ ਰਹੀ ਹੈ, ਪੋਲੀਟੀਕਲ ਐਕਸਪਰਟਸ ਅਲੱਗ ਅਲੱਗ ਚੀਜ਼ਾਂ ਨੂੰ ਦੇਖ ਰਹੇ, ਅਸੀਂ ਦੇਖਣੀ ਹੈ ਆਪਣੀ ਸਿਹਤ, ਆਪਣਾ ਬਚਾਓ, ਤੇ ਹੁਣ ਕਿਸ ਤਰ੍ਹਾਂ ਬਚਣਾ ਹੈ ਇਹ ਸੋਚਣਾ ਪਏਗਾ। ਹੁਣ ਇਹ ਨਹੀਂ ਸੋਚ ਸਕਦੇ ਕਿ ਕੇਸ ਵੱਧ ਗਏ ਨੇ ਤਾਂ ਕੀ ਕਰੀਏ। ਠੀਕ ਹੈ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਜ਼ਰੂਰ ਕਿਹੜੀ ਸਟੇਜ 'ਤੇ ਖੜਾ ਇੰਡੀਆ, ਅਤੇ ਸਵਾਲ ਇਹ ਵੀ ਹੋਏਗਾ ਕਿ ਬ੍ਰੇਕ ਅਸੀਂ ਲੈ ਰਹੇ ਹਾਂ ਪਰ ਕਰੋਨਾ ਵਾਇਰਸ ਵਿੱਚ ਬ੍ਰੇਕ ਨਹੀਂ ਹੋਏਗੀ, ਸਰਕਾਰ ਨੇ ਤੁਹਾਨੂੰ ਜਿਹੜੀ ਖੁੱਲ੍ਹ ਦਿੱਤੀ ਹੈ ਉਸ ਵਿੱਚ ਬ੍ਰੇਕ ਤੁਸੀਂ ਲਾਣੀ ਹੈ, ਸਪੀਡ ਬ੍ਰੇਕਰ ਤੁਸੀਂ ਤੈਅ ਕਰਨਾ, ਸਰਕਾਰ ਨੇ ਤੈਅ ਨਹੀਂ ਕਰਨਾ, ਮੈਨੂੰ ਇਹ ਲੱਗਦਾ ਸਰਕਾਰ ਨੇ ਹੱਥ ਖੜੇ ਕਰ ਦਿੱਤੇ, ਮਾਹਰ ਦੱਸ ਦੇਣਗੇ ਸਰਕਾਰ ਨੇ ਹੱਥ ਖੜੇ ਕੀਤੇ ਕੀ ਕੀਤਾ। ਬ੍ਰੇਕ ਤੋਂ ਵਾਪਸ ਆ ਰਿਹਾ, ਸਵਾਲ ਅਸੀਂ ਇਹ ਪੁੱਛਣਾ ਕਿ ਦੇਸ਼ ਵਿੱਚ ਕਰੋਨਾ ਵਾਇਰਸ ਦੇ ਪੋਲੀਟੀਕਲ ਸਾਇੰਸ ਫੈਸਲੇ ਕਰ ਰਹੀ ਹੈ, ਇਸ ਸਵਾਲ ਦਾ ਜਵਾਬ ਤਕਰੀਬਨ ਸਾਨੂੰ ਦੇ ਦਿੱਤਾ ਇਹਨਾਂ ਦੋਨਾਂ ਮਾਹਰ ਮਹਿਮਾਨਾਂ ਨੇ। ਡਾਕਟਰ ਬੇਦੀ, ਮੈਂ ਇੱਕ ਸਵਾਲ ਛੱਡ ਕੇ ਗਿਆ ਸੀਗਾ, ਅਸੀਂ ਕਮਿਊਨਿਟੀ ਵਾਇਰਸ ਵੱਲ ਵੱਧ ਚੁੱਕੇ ਹਾਂ, ਕਿਹੜੀ ਸਟੇਜ 'ਤੇ ਖੜੇ ਹਾਂ ਅਸੀਂ? ਸਾਡੇ ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਸਾਨੂੰ ਦੱਸਿਆ ਕਿਉਂ ਨਹੀਂ ਜਾ ਰਿਹਾ, ਅਸੀਂ ਜਾ ਕਿੱਧਰ ਨੂੰ ਰਹੇ ਹਾਂ? ਉਹ ਇੱਕ ਪਾਸੇ ਤਾਂ ਸਾਡੀ ਡਿਮਾਂਡ ਹੈ ਕਿ ਸਭ ਕੁਝ ਖੋਲ੍ਹ ਦਿਓ ਕਿਉਂਕਿ ਅਰਥਚਾਰਾ ਸਾਡਾ ਪ੍ਰਭਾਵਿਤ ਹੋਇਆ, ਲੋਕ ਰੋਜ਼ੀ ਰੋਟੀ ਤੋਂ ਮੁਹਤਾਜ ਹੋ ਕੇ ਹੈ। ਡਾਕਟਰ ਬੇਦੀ, ਅਸੀਂ ਦੁਬਿਧਾ ਵਿੱਚ ਹੈ, ਕਨਫਿਊਜ਼ਨ ਵਿੱਚ ਹੈ, ਕਿਹੜੀ ਸਟੇਜ 'ਤੇ ਹਾਂ ਅਸੀਂ? ਦੇਖੋ ਜਦੋਂ ਪਹਿਲਾਂ ਤੇ ਲੋਕਡਾਊਨ ਅਸੀਂ ਅਰਲੀ ਕਰ ਲਿਆ, ਬਟ ਬੜੀਆਂ ਕੁਛ ਡੈਫੀਸ਼ੀਐਂਸੀਜ਼ ਰਹਿ ਗਈਆਂ ਸੀ ਉਹਦੇ ਵਿੱਚ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਹੈ। ਹੁਣ ਜਦੋਂ ਅਸੀਂ ਲੋਕਡਾਊਨ ਦੀ ਗੱਲ ਕਰਦੇ ਹਾਂ, ਅਸੀਂ ਕਹਿ ਰਹੇ ਹਾਂ ਕਿ ਕੰਪਲੀਟ ਲੋਕਡਾਊਨ ਸੀਗਾ, ਔਰ ਇਹ ਵੀ ਮੰਨਿਆ ਜਾ ਰਿਹਾ ਕਿ ਦੁਨੀਆਂ 'ਚ ਸਭ ਤੋਂ ਸਟ੍ਰਿੰਜੈਂਟ ਲੋਕਡਾਊਨ ਇੰਡੀਆ 'ਚ ਹੀ ਹੋਇਆ।
ਮਗਰ ਤੁਸੀਂ ਇਹ ਡਾਇਕੋਟਮੀ ਦੇਖੋ ਕਿ ਅਸੀਂ ਲੋਕਡਾਊਨ ਐਸ ਕੀ ਕੀਤਾ, ਉੱਥੇ ਸਕੂਲ ਬੰਦ ਕਰਤੇ, ਕਾਲਜਸ ਬੰਦ ਕਰਤੇ, ਇੰਸਟੀਟਿਊਸ਼ਨਸ ਬੰਦ ਕਰ ਦਿੱਤੀਆਂ, ਬਾਜ਼ਾਰ ਬੰਦ ਕਰ ਦਿੱਤੇ, ਉੱਥੇ ਹਸਪੀਟਲ ਵੀ ਬੰਦ ਕਰ ਦਿੱਤੇ ਪ੍ਰਾਈਵੇਟ ਜਿਹੜੇ ਬਾਕੀ ਨੋਨ ਕੋਵਿਡ ਪੇਸ਼ੈਂਟ ਵਾਸਤੇ, ਮਗਰ ਧਾਰਵੀ ਵਰਗੇ ਸਲਮ ਅਸੀਂ ਉੱਥੋਂ ਡੀਕੰਜੈਸ਼ਨ ਜਾਂ ਸੈਗਰੀਗੇਸ਼ਨ ਨਹੀਂ ਕੀਤੀ। ਸੋ ਇਹ ਲੋਕਡਾਊਨ ਜਿਹੜਾ ਹੈਗਾ ਧਾਰਵੀ ਵਰਗੇ ਕਈ ਸਲਮ ਨੇ, ਸਿਰਫ ਧਾਰਵੀ ਨਹੀਂ ਹੈ। ਸੋ ਇਹ ਧਾਰਵੀ ਵਿੱਚ ਲੋਕਡਾਊਨ ਨਹੀਂ ਹੋਇਆ ਸੀਗਾ, ਉੱਥੇ ਲੋਕ ਅਪ ਹੋ ਗਏ ਸੀਗੇ ਉਹ। ਸੋ ਉਹ ਸਾਰੇ ਦੇ ਸਾਰੇ ਅੰਦਰ ਹੋ ਗਏ ਸੀ। ਅੱਜ ਅਗਰ ਮਹਾਰਾਸ਼ਟਰ ਵਿੱਚ ਇਹ ਕੇਸ ਆ ਰਿਹਾ ਹੈ ਇੰਨੇ ਜ਼ਿਆਦਾ, ਤੇ ਇਹ ਧਾਰਵੀ ਤੋਂ ਉੱਠ ਕੇ ਹੀ ਆ ਰਹੇ ਨੇ। ਦੂਜੇ ਜੇ ਤੁਸੀਂ ਦੇਖਦੇ ਹੋ ਦਿੱਲੀ ਵਿੱਚ ਵੀ ਤਬਲੀਗੀ ਜਮਾਤ ਤੋਂ ਅਸੀਂ ਲੈਸਨ ਨਹੀਂ ਲਿੱਤਾ, ਉੱਥੇ ਵੀ ਕੰਜੈਸ਼ਨ ਸੀਗੀ, ਸੈਗਰੀਗੇਸ਼ਨ ਕਰਨ ਦੀ ਲੋੜ ਸੀਗੀ। ਅਸੀਂ ਸਕੂਲ ਕਾਲਜ ਬੰਦ ਕਰਕੇ ਅਸੀਂ ਸਮਝਿਆ ਕਿ ਸ਼ਾਇਦ ਗਵਰਨਮੈਂਟ ਨੇ, ਅਗੇਨ ਆਈ ਐਮ ਸੇਇੰਗ ਕਿ ਦਿਸ ਵਾਜ਼ ਏ ਐਡਮਿਨਿਸਟ੍ਰੇਟਿਵ ਡਿਸੀਜਨ, ਇਟ ਵਾਜ਼ ਏ ਪੋਲੀਟੀਕਲ ਡਿਸੀਜਨ, ਲੋਕਡਾਊਨ ਹੋ ਗਿਆ। ਲੱਗਿਆ ਕਿ ਇੱਕ ਵਰਡ ਬੜਾ ਜਿਹੜਾ ਹੈਗਾ ਸਟਰੋਂਗ ਵਰਡ ਹੈ, ਅਸੀਂ ਆਪਣੇ ਬਿਲਕੁਲ। ਡਾਕਟਰ ਬੇਦੀ ਮੈਂ ਥੋੜਾ ਸੌਖਾ ਕਰ ਦਵਾਂ ਸਵਾਲ, ਸਰ ਮੈਨੂੰ ਸੌਖੇ ਸੌਖੇ ਸਵਾਲ ਤੇ ਸੌਖੇ ਜਵਾਬ ਬਹੁਤ ਪਸੰਦ ਆ, ਤੁਸੀਂ ਬਹੁਤ ਸੌਖਾ ਜਵਾਬ ਦੇ ਰਹੇ ਹੋ। ਅਸੀਂ ਬਾਹਰੋਂ ਵਾਹ ਵਾਹੀ ਖੱਟਣ ਦੇ ਲਈ ਇਹ ਲੋਕਡਾਊਨ ਲਾਇਆ ਸੀ, ਜਾਂ ਅਸੀਂ ਉਹਦੇ ਕੋਈ ਕੰਮ ਕੀਤਾ ਲੋਕਡਾਊਨ ਦੇ ਦੌਰਾਨ? ਨਹੀਂ, ਉਹਦੇ ਵਿੱਚ ਕੰਮ ਸਿਰਫ ਲੋਕਡਾਊਨ ਦਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਫਲੈਟਨ ਟੂ ਕਰਵ ਨੂੰ ਫਲੈਟਨ ਕਰਨ ਦਾ ਇੱਕ ਮਕਸਦ ਸੀਗਾ, ਦੂਸਰਾ ਇਹ ਸੀਗਾ ਕਿ ਆਪਣਾ ਇਨਫਰਾਸਟ੍ਰਕਚਰ ਅਸੀਂ ਜਿਹੜਾ ਹੈਗਾ ਹੈ ਉਸ ਦੇ ਵਾਸਤੇ ਅਸੀਂ ਪ੍ਰਿਪੇਅਰ ਹੋ ਜਾਈਏ। ਲੈਟ ਅਸ ਸੇ ਜਿਵੇਂ ICU ਬੈਡਸ ਹੈ, PPE ਕਿਟਸ ਨੇ, ਨਾਰਮਲ ਬੈਡਸ ਨੇ, ਜਿਹੜੇ ਕਮਿਊਨਿਟੀ ਸੈਂਟਰਸ ਨੇ ਜਿੱਥੇ ਆਈਸੋਲੇਸ਼ਨ ਜਾਂ ਕੁਆਰੰਟਾਈਨ ਸੈਂਟਰਸ ਨੇ, ਇਹਨਾਂ ਸਾਰਿਆਂ ਵਾਸਤੇ ਸਾਨੂੰ ਟਾਈਮ ਚਾਹੀਦਾ ਸੀਗਾ। ਆਲਸੋ ਸਾਨੂੰ ਟਾਈਮ ਚਾਹੀਦਾ ਸੀਗਾ ਇਹ ਵਾਇਰਸ ਨੂੰ ਸਮਝਣ ਵਾਸਤੇ, ਔਰ ਇਹਦੀ ਟ੍ਰੀਟਮੈਂਟ ਦਾ ਕੀ ਜਿਹੜਾ ਹੈਗਾ, ਕਿਸ ਰੁਖ 'ਚ ਇਹ ਹੋਏਗਾ, ਉਹ ਸਾਰਾ ਕੁਝ ਸਮਝਣ ਵਾਸਤੇ ਇਹ ਲੋਕਡਾਊਨ ਠੀਕ ਸੀਗਾ। ਬਟ ਲੋਕਡਾਊਨ ਅਸੀਂ ਕੀ ਪ੍ਰੋਪਰਲੀ ਕੀਤਾ ਕਿ ਨਹੀਂ ਕੀਤਾ, ਉਹ ਸਵਾਲ ਹੈ। ਹੁਣ ਅੱਜ ਅਗਰ ਸਰ ਕਮਿਊਨਿਟੀ ਸਪਰੈਡ ਵੱਲ ਅਸੀਂ ਜਾ ਰਹੇ ਹਾਂ ਜਾਂ ਨਹੀਂ ਜਾ ਰਹੇ? ਐਬਸੋਲੂਟਲੀ ਕਮਿਊਨਿਟੀ ਸਪਰੈਡ, ਮੈਂ ਸਮਝਦਾ ਕਿ ਅੱਜ ਜਿਹੜਾ ਹੈਗਾ ਉਹਦਾ ਨਤੀਜਾ ਆ ਰਿਹਾ, ਕਿਉਂਕਿ ਹਰੇਕ ਚੀਜ਼ ਦਾ ਇਨਕੂਬੇਸ਼ਨ ਪੀਰੀਅਡ ਹੁੰਦਾ ਹੈ। ਕਮਿਊਨਿਟੀ ਸਪਰੈਡ ਮੇਰੇ ਹਿਸਾਬ ਨਾਲ, ਮੈਂ ਪਹਿਲਾਂ ਵੀ ਬੜੀ ਜਗ੍ਹਾ ਤੇ ਇਹ ਗੱਲ ਕਰਦਾ ਰਿਹਾ ਕਿ ਕਮਿਊਨਿਟੀ ਸਪਰੈਡ ਜਿਹੜਾ ਹੈਗਾ ਉਹ ਅੱਜ ਸ਼ੁਰੂ ਨਹੀਂ ਹੋਇਆ, ਉਹਦੇ ਲੱਛਣ ਅੱਜ ਸ਼ੁਰੂ ਹੋਣੇ ਸ਼ੁਰੂ ਹੋਏ ਨੇ, ਸਾਨੂੰ ਜਿਹੜੇ ਕਮਿਊਨਿਟੀ ਨੂੰ ਅੱਜ ਪਤਾ ਚੱਲਣਾ ਹੋਇਆ। ਔਰ ਸਭ ਤੋਂ ਵੱਡੀ ਜਿਹੜੀ ਮੈਂ ਇੱਥੇ ਗੱਲ ਕਰਨਾ ਚਾਹੂੰਗਾ, ਜਿਹੜੀ ਇੱਕ ਡਾਕਟਰ ਹੋਣ ਦੇ ਨਾਤੇ ਮੈਨੂੰ ਇਹ ਬਹੁਤ ਜ਼ਿਆਦਾ ਚੁਭਦੀ ਹੈ, ਉਹ ਇਹ ਹੈ ਕਿ ਕੇਸਿਸ ਤੇ ਵੱਧਦੇ ਪਏ ਨੇ, ਲੋਕਡਾਊਨ ਤੁਸੀਂ ਰਿਲੈਕਸ ਕਰ ਦਿੱਤਾ ਹੈ, ਤੇ ਲੋਕਾਂ ਵਿੱਚ ਪਹਿਲਾਂ ਡਰ ਜ਼ਿਆਦਾ ਸੀਗਾ ਤੇ ਕੇਸਿਸ ਘੱਟ ਸੀਗੇ, ਹੁਣ ਲੋਕਾਂ ਵਿੱਚ ਡਰ ਘੱਟ ਗਿਆ ਤੇ ਕੇਸਿਸ ਵੱਧ ਗਏ ਨੇ। ਸੋ ਇਹ ਲੋਕੀ ਸਮਝ ਰਹੇ ਨੇ ਕਿ ਮੈਂ ਮਾਸਕ ਪਾ ਲਿਆ ਤੇ ਮੈਂ ਸੇਫ ਹੋ ਗਿਆ। ਸੋ ਇਹ ਜਿਹੜੀ ਸਥਿਤੀ ਹੈਗੀ ਹੈ, ਇਹ ਜਿਹੜੀ ਮਾਨਸਿਕ ਜਿਹੜੀ ਇੱਕ ਮਾਹੌਲ ਜਿਹੜਾ ਬਣਿਆ ਹੋਇਆ, ਇਹ ਬਹੁਤ ਹੀ ਡੇਂਜਰਸ ਮਾਹੌਲ ਹੈ, ਔਰ ਇਹ ਸਾਨੂੰ ਇਹਦੇ ਤੋਂ ਜਿਹੜਾ ਸੋਚ ਹੈ ਉਸ ਤੋਂ ਵੱਖਰੀ ਕਰਨੀ ਪਏਗੀ। ਔਰ ਅੱਜ ਮੈਂ ਕਹਿੰਦਾ ਕਿ ਗਵਰਨਮੈਂਟ ਨੇ ਲੋਕਡਾਊਨ ਘੱਟ ਕਰ ਦਿੱਤਾ ਹੈ, ਤੁਸੀਂ ਆਪਣਾ ਲੋਕਡਾਊਨ ਬਿਲਕੁਲ 100% ਕਰ ਦੇਣਾ ਹੈ, ਨਹੀਂ ਤੇ ਅਸੀਂ ਅਗਲੇ 2-3 ਮਹੀਨੇ 'ਚ ਅਮਰੀਕਾ ਨੂੰ ਕਿੱਥੇ ਪਿੱਛੇ ਛੱਡ ਜਾਵਾਂਗੇ। ਸਾਡੀ ਜਿਹੜੀ ਪਾਪੂਲੇਸ਼ਨ ਹੈਗੀ ਹੈ ਸਾਡੇ ਤੋਂ ਇਹ ਸੰਭਲਣੀ ਨਹੀਂ ਹੈ, ਔਰ ਇਹ ਇੱਕ ਵਿਨਾਸ਼ਕਾਰੀ ਸਥਿਤੀ ਜਿਹੜੀ ਹੈਗੀ ਹੈ ਉਹ ਸਾਡੇ ਸਾਹਮਣੇ ਖੜੀ ਹੋ ਸਕਦੀ। ਠੀਕ ਹੈ ਡਾਕਟਰ ਪੁਰੀ, ਅਸੀਂ ਤਾਂ ਹੁਣ ਬਾਰਡਰ 'ਤੇ ਟੈਨਸ਼ਨ ਵਾਲੀਆਂ ਗੱਲਾਂ ਕਰਨ ਲੱਗ ਪਏ, ਬਾਰਡਰ 'ਤੇ ਟੈਨਸ਼ਨ ਹੈ ਜਿਹੜੇ ਜਿਹਦੇ ਕਰਕੇ ਟੈਨਸ਼ਨ ਹੈ, ਚਾਈਨਾ ਉਹ 17ਵੇਂ ਸਥਾਨ 'ਤੇ ਹੈ, ਅਸੀਂ 7ਵੇਂ ਸਥਾਨ 'ਤੇ ਹੈ, ਅਸੀਂ ਕਿਹੜੀ ਲੜਾਈ ਨੂੰ ਪਹਿਲ ਦਈਏ ਸਰ? ਡਾਕਟਰ ਪੁਰੀ, ਸਭ ਤੋਂ ਪਹਿਲਾਂ ਕਰੋਨਾ ਨੂੰ, ਇਸ ਵਕਤ ਤੁਸੀਂ ਸਮਝੋ ਕਿ ਇਹ ਗ੍ਰਹਿ ਯੁੱਧ ਚੱਲ ਰਿਹਾ ਹੈ, ਬਾਹਰ ਦੇ ਯੁੱਧ ਵਾਸਤੇ ਤੁਸੀਂ ਬਾਹਰ ਵਿੱਚ ਤਿਆਰ ਨਹੀਂ ਹੋ, ਪਹਿਲਾਂ ਤੁਸੀਂ ਗ੍ਰਹਿ ਯੁੱਧ ਜਿੱਤਣਾ ਹੈ। ਤੁਸੀਂ ਸਿੰਪਲ ਗੱਲ ਸਮਝੋ, ਇਸ ਟਾਈਮ ਜਿਹੜੇ ਕਮਿਊਨਿਟੀ ਸਪਰੈਡ ਦੀ ਤੁਸੀਂ ਗੱਲ ਕੀਤੀ ਸੀ, ਕਮਿਊਨਿਟੀ ਸਪਰੈਡ ਅੱਜ ਸਟਾਰਟ ਨਹੀਂ ਹੋਇਆ, ਕਮਿਊਨਿਟੀ ਸਪਰੈਡ ਕਈ ਦਿਨਾਂ ਪਹਿਲਾਂ ਸਟਾਰਟ ਹੋਇਆ ਹੋਏਗਾ, ਤੁਸੀਂ ਉਸਦਾ ਇਫੈਕਟ ਦੇਖ ਰਹੇ ਹੋ, ਜੋ ਤੁਹਾਡੇ ਗਾਰਡਸ ਨੂੰ ਕਰੋਨਾ ਹੋ ਰਿਹਾ ਹੈ, ਤੁਹਾਡੇ ਥੋੜ੍ਹਾ ਜਿਹਾ ਡਾਕਟਰ ਪੁਰੀ ਸਾਡੀ ਸਰਕਾਰ ਨੇ, ਸਾਡੇ ਸਿਹਤ ਮਹਿਕਮੇ ਨੇ ਸਾਨੂੰ ਇਹ ਦੱਸਤਾ ਵੀ ਕਮਿਊਨਿਟੀ ਸਪਰੈਡ ਵੱਲ ਅਸੀਂ ਵੱਧ ਚੁੱਕੇ ਹਾਂ? ਮੈਨੂੰ ਲੱਗਦਾ ਹੈ ਕਿ ਪਾਰਸ਼ਲ ਦੱਸਿਆ ਮੈਡੀਕਲ ਐਕਸਪਰਟਸ, ਲੇਕਿਨ ਤੁਹਾਨੂੰ ਦੱਸ ਰਹੇ ਨੇ ਕਿ ਕਮਿਊਨਿਟੀ ਸਪਰੈਡ ਹੈ, ਕਮਿਊਨਿਟੀ ਸਪਰੈਡ ਤੋਂ ਬਚਣਾ ਪਏਗਾ। ਹੁਣ ਤੁਸੀਂ ਇਹ ਸੋਚੋ ਕਿ ਹਰ ਦੂਜਾ ਬੰਦਾ ਜੋ ਜਿਹੜਾ ਤੁਹਾਡੇ ਸਾਹਮਣੇ ਆ ਰਿਹਾ ਹੈ ਉਹ ਇਨਫੈਕਟਿਡ ਹੈ, ਤੁਸੀਂ ਇਹ ਗੱਲ ਸਮਝੋਗੇ ਤਾਂ ਹੀ ਤੁਸੀਂ ਬਚ ਸਕਦੇ ਹੋ, ਅਗਰ ਤੁਸੀਂ ਇਹ ਗੱਲ ਨਹੀਂ ਸਮਝੋਗੇ ਤੇ ਬਚਣਾ ਮੁਸ਼ਕਿਲ ਹੋ ਜਾਵੇਗਾ। ਸਰ ਪ੍ਰਧਾਨ ਮੰਤਰੀ ਸਾਹਿਬ ਸੰਬੋਧਨ ਕਰਦੇ ਆ, ਕਮਿਊਨਿਟੀ ਇਮਿਊਨਿਟੀ ਯੂਨਿਟੀ ਇਹਦੀ ਗੱਲ ਕਰਦੇ ਆ, ਇਹ ਨੀਤੀ ਵਾਲੀ ਗੱਲਬਾਤ ਦੇ ਵਿੱਚ ਨੀਤੀ ਕਿਹੜੀ ਹੈ? ਨੀਤੀ ਹੁਣ ਹੈ ਆਪੇ ਬਚਣ ਦੀ,
समझो इस गल नूं, मैं बार बार समझा रहा कि असी हुण सरकार ते रिलाई नहीं कर सकते, सरकार ते रिलाई करन वाला काम लॉकडाउन तक सी, हुण अनलॉक हो गया, सब कुछ खुल गया, अज बाजार भी खुल गए, अज रिलीजियस प्लेसिस भी खुल गई, हुण तुसी डिसाइड करना है। सपोज करो तुहाडे तुहाडे सामने वाला मॉल खुल जाता है, ते हुण तुसी डिसाइड करना है कि तुहाडे वास्ते की लाइफ थ्रेटनिंग है, तुसी उस मॉल विच जाओ या ना जाओ, तुहानू नहीं जाना है। मेडिकल एक्सपर्ट्स तुहानू दस रहे ने तुसी नहीं जाना है, जिस तरह डॉक्टर साहब ने किया तुहाडा लॉकडाउन हले भी चल रहा है, ते कम से कम होर एक डेढ़ महीना चलेगा ताई तुसी सिचुएशन तो बचोगे। अगर तुहाडा घर तो निकलना बहुत ही ज्यादा जरूरी है, तुहानू कम है, तुसी मास्क पा के निकलो, तुसी हाथ धोंदे रहो, वो सब करो, तुसी ये नहीं सोचना कि चलो जी हुण कोरोना खत्म हो गया, हुण मैं इवनिंग वॉक करन निकल जाना है, हुण मैं मूवी देख लेना है, या जाके कोई रिलीजियस प्लेस ते मंदिर जाके मस्जिद जाके मैं पूजा अर्चना करना शुरू कर देना है, ये तुसी नहीं कर सकते। यू आर नॉट द कोरोना हैजंट अलाउड, द कोरोना ने तुहानू ये चीज अलाउ नहीं कीती है, सरकार ने कीती होगी। सर मैं पहला भी तुहाडे नाल एक चर्चा दे विच गल कही सी, सवारी आपदे समान दी आप जिम्मेवार है, असीं ये मान के चलीए कि सरकार हथ खड़े कर चुकी है, ਤੁਸੀਂ ਜੀਣਾ ਜਿਓ ਮਰਨਾ ਮਰੋ ਤੁਹਾਡੇ ਹੱਥ ਹੈ ਜ਼ਿੰਦਗੀ ਤੁਹਾਡੀ ਤੇ ਮੌਤ ਵੀ ਤੁਹਾਡੇ ਹੱਥ ਹੈ। ਦੇਖੋ ਸਰਕਾਰ ਹੁਣ ਕੀ ਕਰ ਰਹੀ ਹੈ, ਮੈਂ ਤੁਹਾਨੂੰ ਇੱਕ ਤੁਸੀਂ ਥੋੜਾ ਪਿੱਛੇ ਜਾਓ, ਲੋਕਡਾਊਨ ਵਿੱਚ ਸਰਕਾਰ ਨੇ ਕੀ ਕੀਤਾ ਕਿ ਹਸਪੀਟਲਸ ਨੂੰ ਐਕਿਊਪ ਕੀਤਾ, ਇਹ ਗੱਲ ਸੱਚ ਹੈ, ਹਸਪੀਟਲਸ ਦੇ ਬੈੱਡ ਵਧੇ ਗਏ, ਵੈਂਟੀਲੇਟਰੀ ਕਪੈਸਿਟੀ ਵਧੀ, ਪੀਪੀਸ ਪ੍ਰੋਵਾਈਡ ਕੀਤੇ ਗਏ। ਅਗਰ ਉਸ ਟਾਈਮ ਤੇ 20-40-50-60,000 ਲੱਖ ਕੇਸ ਇਕਦਮ ਹੋ ਜਾਂਦੇ ਤੇ ਹਸਪੀਟਲਸ ਜਿਹੜੇ ਥੇ ਜਿਹੜੇ ਹੁੰਦੇ ਉਹ ਬਿਲਕੁਲ ਬੈਠ ਜਾਂਦੇ, ਹੈਲਥ ਸਰਵਿਸਿਸ ਖਤਮ ਹੋ ਜਾਂਦੀ, ਡਾਕਟਰਸ ਨੂੰ ਕੁਝ ਸਮਝ ਨਹੀਂ ਆਉਂਦਾ ਕੀ ਕਰਨਾ ਹੈ। ਵੀ ਆਰ ਮੋਰ ਐਕਿਊਪ ਟੂ ਫਾਈਟ ਨਾਓ, ਐਕਿਊਪਮੈਂਟ ਜ਼ਿਆਦਾ ਹੈ, ਐਕਸਪਰਟੀਜ਼ ਜ਼ਿਆਦਾ ਹੈ, ਬਟ ਪੁਆਇੰਟ ਇਹ ਹੈ ਉਸ ਐਕਸਪਰਟੀਜ਼ ਦਾ ਇਸਤੇਮਾਲ ਤਾਂ ਵੀ ਹੋਏਗਾ ਬਿਕੋਜ਼ ਪਾਪੂਲੇਸ਼ਨ ਇੰਨੀ ਵੱਡੀ ਹੈ। ਅਗਰ ਤੁਸੀਂ ਸਮਝੋ 3% ਜਾਂ 4% ਤੁਹਾਡੀ ਪਾਪੂਲੇਸ਼ਨ ਵੀ ਤੋਂ ਸਿੱਖ ਹੋ ਜਾਂਦੀ ਹੈ, ਮੈਂ ਇਹ ਨਹੀਂ ਕਹਿੰਦਾ ਇਨਵੋਲਵ, ਇਨਵੋਲਵ ਤਾਂ ਬਹੁਤ ਵੱਡੀ ਪਾਪੂਲੇਸ਼ਨ ਤੁਹਾਡੀ ਹੋਏਗੀ, ਬਹੁਤ ਵੱਡੀ ਪਾਪੂਲੇਸ਼ਨ ਇਨਫੈਕਟ ਹੋਏਗੀ, ਪਰ ਅਗਰ ਸਿੱਖ 3% ਵੀ ਪਾਪੂਲੇਸ਼ਨ ਹੋ ਜਾਂਦੀ ਹੈ, ਐਬਸੋਲੂਟ ਨੰਬਰ ਵਿੱਚ ਉਹ ਪਾਪੂਲੇਸ਼ਨ ਉਹ ਨੰਬਰ ਕਰੋੜਾਂ ਵਿੱਚ ਜਾਣਗੇ, ਕਰੋੜਾਂ ਵਿੱਚ, ਤੇ ਇਸੇ ਵਾਸਤੇ ਤੁਹਾਨੂੰ ਆਪੇ ਬਚਣਾ ਹੈ, ਹੁਣ ਤੁਹਾਨੂੰ ਆਪਾਂ ਬਚਣਾ ਹੈ। ਸਰ ਐਬਸੋਲੂਟ ਨੰਬਰ ਕਦੇ ਸਾਡੇ ਸਾਹਮਣੇ ਆਉਣਗੇ? ਦੇਖੋ ਇਹੀ ਗੱਲ, ਮੈਂ ਤੁਸੀਂ ਜਿਹੜੀ ਚਿੱਠੀ ਕਹੀ ਸੀ, ਮੈਂ ਚਿੱਠੀ ਦਾ ਜਸਟ ਉੱਪਰ ਉੱਪਰ ਤੋਂ ਮੈਂ ਪੜ੍ਹ ਪਾਇਆ ਉਹਨੂੰ, ਉਸ ਚਿੱਠੀ ਵਿੱਚ ਇੱਕ ਚੀਜ਼ ਦੱਸੀ ਗਈ ਹੈ ਕਿ ਪਰਫੈਕਟ ਡਾਟਾ ਸਰਵਲੈਂਸ, ਪੂਰੀ ਡਾਟਾ ਸਰਵਲੈਂਸ ILI ਦੀ ਹੋਣੀ ਚਾਹੀਏ, ਵਿਚ ਇਜ਼ ਕਾਲਡ ਇਨਫਲੂਐਂਜ਼ਾ ਲਾਈਕ ਇਲਨੈਸ, ਤੇ ਉਸ ਡਾਟਾ ਨੂੰ ਪਬਲਿਕ ਵਿੱਚ ਰੱਖਣਾ ਚਾਹੀਦਾ। ਪਬਲਿਕ ਵਿੱਚ ਰੱਖਣ ਦਾ ਇਹ ਫਾਇਦਾ ਹੁੰਦਾ ਕਿ ਪਬਲਿਕ ਵੀ ਥੋੜਾ ਸਮਝੇਗੀ ਕਿ ਹਾਂ ਇਹ ਵਧ ਰਿਹਾ, ਇਸ ਤੋਂ ਬਚਣਾ ਹੈ। ਤੁਸੀਂ ਕਹੋ ਜੀ ਨਹੀਂ ਜੀ ਚਾਈਨਾ ਆ ਰਿਹਾ ਹੈ, ਚਾਈਨਾ ਅਟੈਕ ਕਰ ਰਿਹਾ ਹੈ, ਤੁਸੀਂ ਪਬਲਿਕ ਦਾ ਉਹ ਡਾਈਵਰਟ ਕਰਨ ਦੀ ਕੋਸ਼ਿਸ਼ ਕਰੋ, ਉਹ ਠੀਕ ਗੱਲ ਨਹੀਂ ਹੈ। ਤੁਸੀਂ ਸਹਿਮਤ ਪੁਆਇੰਟ ਦਾ ਜ਼ਿਕਰ ਕਰ ਰਹੇ ਹੋ ਜਿਹੜੀ ਚਿੱਠੀ ਦੇ ਵਿੱਚ। ਡਾਕਟਰ ਬੇਦੀ, ਉਹਦੇ 11 ਨੁਕਤੇ ਆ ਸਰ, ਰਿਕਮੈਂਡੇਸ਼ਨ 11 ਦਿੱਤੀਆਂ ਹੋਈਆਂ ਡਾਕਟਰ ਬੇਦੀ, ਉਹਦੇ ਵਿੱਚ ਇਸ ਰਿਕਮੈਂਡੇਸ਼ਨ ਦੇ ਵਿਚਾਲੇ ਜੇ ਸਮਝਿਆ ਜਾਵੇ ਕਿ ਜਿਹੜੀ ਵਿਰੋਧੀ ਧਿਰਾਂ ਪੋਲੀਟਿਕਸ ਕਰਦੀਆਂ ਪਈਆਂ ਸੀਗੀਆਂ ਉਹਨਾਂ ਨੂੰ ਤਾਂ ਹੁਣ ਪਾਸੇ ਕਰ ਦਿੱਤਾ ਗਿਆ, ਅਤੇ ਜਦੋਂ ਇਹਨਾਂ ਨੇ ਚਿੱਠੀ ਲਿਖੀ ਹੈ ਇਹਦਾ ਮਤਲਬ ਬਹੁਤ ਵੱਡਾ ਬਣਦਾ, ਅਤੇ ਸਾਡੇ ਪੂਰੇ ਸਿਸਟਮ 'ਤੇ ਸਵਾਲ ਚੁੱਕੇ ਜਾ ਰਹੇ ਆ। ਜਦੋਂ ਤੁਸੀਂ ਕਹਿ ਰਹੇ ਹੋ ਕਿ ਇੱਕ ਪੈਨਲ ਕੰਸਟੀਟਿਊਟ ਕਰਨਾ ਚਾਹੀਦਾ, ਹੁਣ ਇਸ ਰਿਕਮੈਂਡੇਸ਼ਨ ਤੋਂ ਬਾਅਦ ਪੈਨਲ ਕੰਸਟੀਟਿਊਟ ਹੋ ਜਾਊਗਾ ਡਾਕਟਰ ਬੇਦੀ? ਦੇਖੋ ਜੇ ਇਹ ਸਰਕਾਰ ਇੱਕ ਸਾਇੰਟਿਫਿਕ ਟੈਂਪਰਾਮੈਂਟ ਦੇ ਨਾਲ ਚਲਦੀ ਔਰ ਇਹ ਅਗਰ ਪਹਿਲਾਂ ਹੀ ਇਹ ਐਕਸਪਰਟਸ ਜਿਹੜੇ ਹੈਗੇ ਨੇ ਡਿਫਰੈਂਟ ਫੀਲਡਸ ਦੇ ਨੇ, ਇਹਦੇ ਵਿੱਚ ਮੈਂ ਸਮਝਦਾ ਕਿ ਇੰਡਸਟਰੀ ਦੇ CII ਔਰ ਫਿੱਕੀ ਵੀ ਇਨਵੋਲਵ ਹੋਣੀ ਚਾਹੀਦੀ ਸੀਗੀ, ਕਿਉਂਕਿ ਜਦੋਂ ਅਸੀਂ ਲੋਕਡਾਊਨ ਕਰਨੇ ਆ, ਇੱਕ ਹੁੰਦਾ ਸਟ੍ਰਿੰਜੈਂਟ ਲੋਕਡਾਊਨ, ਇੱਕ ਹੁੰਦਾ ਸਟ੍ਰੈਟੇਜਿਕ ਲੋਕਡਾਊਨ। ਅਸੀਂ ਲੋਕਡਾਊਨ ਤਾਂ ਕਰਤਾ, ਧਾਰਮੀ ਦੇ ਬੰਦੇ ਜਿਹੜੇ ਹੈਗੇ ਨੇ ਉਹ 25-25 ਬੰਦੇ ਇੱਕ ਕਮਰੇ 'ਚ ਰਹਿੰਦੇ ਰਹੇ, ਬਾਕੀ ਹਰੇਕ ਸ਼ਹਿਰਾਂ ਦੇ ਵਿੱਚ ਵੀ ਹਰ ਜਗ੍ਹਾ ਤੇ ਇਹੋ ਜਿਹੇ ਸਲੰਮ ਨੇ ਜਿੱਥੇ 25-25 ਬੰਦੇ ਇੱਕ ਕਮਰੇ 'ਚ ਰਹਿ ਰਹੇ ਨੇ, ਮਗਰ ਤੁਸੀਂ ਜਿਹੜੇ ਟਰੱਕ ਜਿਹੜੇ ਸੀਗੇ ਜਾਂ ਗੁਡਸ ਟ੍ਰੇਨ ਸੀਗੀਆਂ ਉਹ ਤੁਸੀਂ ਬੰਦ ਕਰ ਦਿੱਤੀਆਂ, ਉਹਦੇ ਕਰਕੇ ਤੁਹਾਨੂੰ ਹੁਣ ਕਾਹਲ ਪਈ ਹੋਈ ਹੈ ਕਿ ਅਸੀਂ ਲੋਕਡਾਊਨ ਕਿੰਨੀ ਦੇਰ ਤੱਕ ਰੱਖ ਸਕਦੇ ਹਾਂ। ਮੈਂ ਸਮਝਦਾ ਸਾਨੂੰ ਸ਼ੁਰੂ ਤੋਂ ਹੀ ਇੰਡਸਟਰੀ ਵਾਲਿਆਂ ਨੂੰ ਵੀ ਨਾਲ ਲੈ ਕੇ ਚੱਲਦੇ ਤਾਂ ਕਿ ਇਕਨੋਮਿਕ ਇਸ ਤਰ੍ਹਾਂ ਨਾਲ ਸਫ਼ਰ ਨਾ ਕਰੇ, ਕਿਉਂਕਿ ਇਹ ਲੰਬੀ ਲੜਾਈ ਹੈ। ਜੇ ਅਜੇ ਤੱਕ ਨਹੀਂ ਗੌਰਮੈਂਟ ਸਮਝੀ ਤੇ ਅੱਜ ਸਮਝਣਾ ਪਏਗਾ ਉਹਨਾਂ ਨੂੰ ਕਿ ਅੱਜ ਅਸੀਂ ਸ਼ਾਇਦ ਮਜ਼ਦਾਰ ਵੀ ਹੈਗੇ ਨਹੀਂ ਹੈ ਇਸ ਲੜਾਈ ਦੇ ਵਿੱਚ। ਹੋ ਸਕਦਾ ਜਿਹੜਾ ਅਗਲਾ ਸਮੇਂ ਹੈ ਉਹ ਟਾਈਮ ਵਿੱਚ ਅਗਲੇ 2-3 ਮਹੀਨੇ ਹੋਰ ਲੱਗਣ, ਮਗਰ ਸਿਰਫ ਟਾਈਮ ਦੀ ਗੱਲ ਨਹੀਂ ਕਰ ਰਿਹਾ। ਜਦੇ ਅੱਜ ਜੇਕਰ ਸੰਖਿਆ ਇਹ ਕੁਛ ਹਜ਼ਾਰਾਂ 'ਚ ਜਾਂ 1-2 ਲੱਖ ਜਾਂ ਜਿੰਨੀ ਵੀ ਹੈਗੀ ਹੈ ਉਹ 10 ਗੁਣਾ ਜਾਂ 20 ਗੁਣਾ ਵੱਧ ਸਕਦੀ ਹੈ। ਔਰ ਜੇ ਸੰਖਿਆ ਦੀ ਵੀ ਗੱਲ ਕਰਦੇ ਹੈ, ਤੁਸੀਂ ਇੱਥੇ ਡਾਟਾ ਦੀ ਗੱਲ ਕੀਤੀ ਹੈ, ਹੁਣ ਤੁਸੀਂ ਅਗਰ ਟੈਸਟ ਦੀ ਗੱਲ ਕੀਤੀ ਜਾਏ ਤੇ USA ਵਿੱਚ 53,000 ਟੈਸਟ ਪਰ 10 ਲੱਖ ਪਾਪੂਲੇਸ਼ਨ ਹੋ ਰਹੇ ਨੇ, ਔਰ ਇੰਡੀਆ 'ਚ ਅੱਜ ਦੇ ਦਿਨ ਵੀ 2800 ਟੈਸਟ
पर 10 लाख पॉपुलेशन हो रहे ने, तो ਤੁਹਾਡੇ ਕੋਲ ਜੇ ਤੁਸੀਂ ਕਮਿਊਨਿਟੀ ਸਪਰੈਡ ਦੀ ਗੱਲ ਕਰਦੇ ਹੋ, ਤੁਹਾਡੇ ਕੋਲ ਕਿਹੜਾ ਮਾਪਦੰਡ ਹੈ ਜਿਹਦੇ ਨਾਲ ਤੁਸੀਂ ਦੱਸੋਗੇ ਕਿ ਵੀ ਇਹ ਕਿੰਨਾ ਵੱਧ ਗਿਆ? ਇਹ ਸਿਮਟੋਮੈਟਿਕ ਕੇਸਿਸ ਵੀ ਇਹਦੇ ਵਿੱਚ ਆ ਰਹੇ ਨੇ, ਜਿਹੜੇ ਆਮ ਛੋਟੇ ਮੋਟੇ ਖਾਂਸੀ ਜ਼ੁਕਾਮ ਬੁਖਾਰ ਦੇ ਕੇਸਿਸ ਨੇ, ਉਹ ਵੀ ਕੋਵਿਡ ਪੋਜ਼ਿਟਿਵ ਹੋ ਸਕਦੇ ਨੇ। ਸੋ ਮੈਂ ਨਹੀਂ ਇਹ ਕਹਿੰਦਾ ਕਿ ਜਿਹੜਾ ਡਾਟਾ ਅੱਜ ਦਾ ਦਿਨ 'ਚ ਜਿਹੜੇ ਅਸੀਂ ਸ਼ੋ ਕਰ ਰਹੇ ਹਾਂ, ਗਵਰਨਮੈਂਟ ਜਿਹੜੀ ਸਰਕਾਰ ਸ਼ੋ ਕਰ ਰਹੀ ਹੈ, ਉਹ ਨੇੜੇ ਤੇੜੇ ਹੈਗਾ ਐਕਚੁਅਲ ਫਿਗਰ ਨਾਲ। ਸਰ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ ਬੇਦੀ ਸਾਹਿਬ, ਮੈਂ ਪਹਿਲਾਂ ਵੀ ਸਵਾਲ ਕੀਤਾ ਸੀ, ਮੈਂ ਬ੍ਰੇਕ ਲੈਣੀ, ਬ੍ਰੇਕ 'ਚ ਜਾਣ ਤੋਂ ਪਹਿਲਾਂ ਇੱਕ ਸਵਾਲ ਫਿਰ ਕਰਨਾ ਚਾਹ ਰਿਹਾ ਹਾਂ। ਮੈਂ ਬੜੇ ਸੌਖੇ ਸਵਾਲ ਕਰਦਾ ਬੇਦੀ ਸਾਹਿਬ, ਮੈਨੂੰ ਔਖਾ ਸਵਾਲ ਨਹੀਂ ਆਉਂਦਾ ਗਾ। ਬੇਦੀ ਸਾਹਿਬ, ਅਸੀਂ ਦੁਨੀਆ ਨੂੰ ਕੁਛ ਹੋਰ ਦਿਖਾ ਰਹੇ ਹਾਂ, ਦੇਸ਼ ਅੰਦਰ ਸਾਡੇ ਕੁਛ ਹੋਰ ਹੈ? ਸਰ ਦੇਖੋ, ਇਹਨਾਂ ਦੀ ਕੋਈ ਇਹੋ ਜਿਹੀ ਐਕਸਪਰਟਾਈਜ਼ ਹੀ ਨਹੀਂ ਹੈ। ਮੈਂ ਤਾਂ ਕਹਿੰਦਾ ਕਿ ਵੀ ਤੁਸੀਂ ਕਿਵੇਂ ਮੈਨੂੰ ਅੱਜ ਤੁਸੀਂ, ਮੈਂ ਡਾਕਟਰ ਹੈਗਾ, ਡਾਕਟਰ ਸਾਹਿਬ ਕਾਰਡੀਓਥੋਰੈਸਿਕ ਸਰਜਨ ਹੈ, ਹੀ ਇਜ਼ ਅ ਹਾਈਲੀ ਸਕਿਲਡ ਮੈਨ, ਬਟ ਅੱਜ ਤੁਸੀਂ ਇਹਨਾਂ ਨੂੰ ਕਹੋ ਜੀ ਤੁਸੀਂ ਏਅਰਪਲੇਨ ਚਲਾ ਲਓ, ਤੇ ਏਅਰਪਲੇਨ ਤਾਂ ਨਹੀਂ ਨਾ ਚਲਾ ਪਾਣਗੇ। ਸੋ ਇਹ ਡਾਕਟਰਾਂ ਦੀ ਕਮੀ ਸੀਗੀ, ਡਾਕਟਰਾਂ ਦਾ ਕੰਮ ਸੀਗਾ, ਇਹ ਡਾਕਟਰਾਂ ਤੇ ਹੱਥ ਰਹਿਣਾ ਚਾਹੀਦਾ ਸੀਗਾ, ਨੰਬਰ 1। ਨੰਬਰ 2, ਜਿਹੜੇ ਪੁਰਾਣੇ ਟਾਈਮ ਤੇ ਅਸੀਂ ਹੈਲਥ ਇਨਫਰਾਸਟ੍ਰਕਚਰ ਅਸੀਂ ਨਹੀਂ ਉਹਨੂੰ ਮਜ਼ਬੂਤ ਕੀਤਾ, ਉਹਦਾ ਖਾਮਿਆਜ਼ਾ ਅੱਜ ਅਸੀਂ ਭੁਗਤਾਂਗੇ। ਔਰ ਮੈਂ ਇਹ ਵੀ ਕਹੂੰਗਾ, ਇੱਥੇ ਇਹ ਸਰਕਾਰ ਪ੍ਰਤੀ ਅਸੀਂ ਇਹ ਦੇਖਿਆ ਕਿ ਇਹ ਅਨਸਾਇੰਟੀਫਿਕ ਟੈਂਪਰਾਮੈਂਟ ਦੇ ਨਾਲ ਚੱਲਦੀ ਪਈ ਹੈ। ਇਹ ਮੈਂ ਨਹੀਂ ਕਹਿੰਦਾ ਕਿ ਆਯੂਸ਼ ਜਾਂ ਬਾਕੀ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਅਸੀਂ ਥੋੜ੍ਹਾ ਜਿਹਾ ਇੰਪਰੂਵ ਕਰਨਾ ਹੈ, ਉਹਦੇ ਰਿਸਰਚ ਨੂੰ ਵੀ ਇੰਪਰੂਵ ਕਰਨਾ, ਰਿਸਰਚ ਕਰਕੇ ਸਾਇੰਟੀਫਿਕ ਤਰੀਕੇ ਦੇ ਨਾਲ ਆਯੂਸ਼ ਨੂੰ ਵੀ ਅਸੀਂ ਉੱਪਰ ਲੈ ਕੇ ਆਈਏ। ਉਹਦੇ ਵਿੱਚ ਵੀ ਕੁਝ ਬੜੇ ਸਟਰੋਂਗ ਔਰ ਗੁੱਡ ਪੁਆਇੰਟਸ ਨੇ, ਮਗਰ ਅਸੀਂ ਅਗਰ ਉਸਨੂੰ ਥੋਪਾਂਗੇ ਤੇ ਜਿਹੜੀ ਕੰਟਰੀ ਹੈ ਸਾਡੀ ਅੱਗੇ ਜਾਣ ਦੇ ਬਜਾਏ ਇਹ ਬਹੁਤ ਹੀ ਪਿੱਛੇ ਚਲੀ ਜਾਏਗੀ। ਔਰ ਇਹ ਜਿਹੜੀ ਚੀਜ਼ਾਂ ਜਿਹੜੀ ਹੈਗੀਆਂ ਕਿ ਕਾੜਾ ਪੀ ਲਓ ਤੁਸੀਂ, ਗ੍ਰੀਨ ਟੀ ਪੀ ਲਓ, ਗਲੋਈ ਖਾ ਲਓ, ਇਹ ਜਿਹੜੀ ਚੀਜ਼ਾਂ ਹੈਗੀਆਂ ਨਾ, ਇਹ ਇੰਨੀਆਂ ਸੌਖੀਆਂ ਨਹੀਂ ਹੈ। ਤੁਸੀਂ ਸਵਾਲ ਸੌਖੇ ਪੁੱਛਦੇ ਹੋ, ਬਟ ਹਾਲਾਤ ਔਖੇ ਨੇ। ਠੀਕ ਹੈ ਬੇਦੀ ਸਾਹਿਬ, ਕੁੱਲ ਮਿਲਾ ਕੇ ਤੁਸੀਂ ਕਹਿਣਾ ਚਾਹ ਰਹੇ ਹੋ ਕਿ ਟਰੱਕ ਚਲਾਉਣ ਵਾਲਾ ਜਹਾਜ਼ ਚਲਾਈ ਜਾਂਦਾ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਕਰੋਨਾ ਵਾਲਾ ਭਾਰਤ ਅਨਲੋਕ ਕਿਉਂ, ਅਸੀਂ ਸਵਾਲ ਇੱਕੋ ਪੁੱਛ ਰਹੇ ਹਾਂ। ਅਤੇ ਅਨਲੋਕ ਜੇ ਕੀਤਾ ਗਿਆ, ਤੁਸੀਂ ਲੋਕਾਂ ਨੇ ਵੀ ਡਿਮਾਂਡ ਕੀਤੀ ਕਿ ਅਨਲੋਕ ਕਰ ਦਿਓ, ਸਾਨੂੰ ਖੁੱਲ੍ਹ ਦਿਓ, ਤੁਹਾਡੀ ਡਿਮਾਂਡ ਠੀਕ ਹੈਗੀ ਹੈ, ਪਰ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਕਿ ਡਿਮਾਂਡ ਕਿੰਨੀ ਮੰਨਣੀ ਹੈ ਅਤੇ ਕਿੰਦੀ ਮੰਨਣੀ ਹੈ ਅਤੇ ਕਿਵੇਂ ਮੰਨੀ ਜਾਣੀ ਚਾਹੀਦੀ ਹੈ। ਉਹਦੇ ਲਈ ਇੱਕ ਸਿਸਟਮ ਹੈ ਜਿਹੜਾ ਉਹ ਬਣਾਉਣਾ ਚਾਹੀਦਾ। ਜੇ ਚਿੱਠੀ ਦੇ ਸੁਝਾਅ ਮੰਨੇ ਜਾਣੇ, ਬਹੁਤ ਮਾਹਿਰ ਡਾਕਟਰ ਹੈਗੇ ਆ ਇਹਦੇ ਵਿੱਚ, ਬੜੀਆਂ ਵੱਡੀਆਂ ਸੰਸਥਾਵਾਂ ਇਹਦੇ ਵਿੱਚ ਇਨਵੋਲਵ ਹੈ, ਅਤੇ ਇੱਥੋਂ ਵੀ ਸੁਝਾਅ ਮਿਲਦੇ ਪਏ, ਡਾਕਟਰ ਸਾਡੇ ਨਾਲ ਬੈਠੇ ਉਹ ਵੀ ਦੱਸਦੇ ਪਏ ਆ ਕਿ ਕੀ ਕੁਛ ਹੋਣਾ ਚਾਹੀਦਾ। ਕੁੱਲ ਮਿਲਾ ਕੇ ਹਜੇ ਬਹੁਤ ਕੁਛ ਕਰਨ ਦੀ ਜ਼ਰੂਰਤ ਹੈਗੀ ਆ। ਇਹ ਨਾ ਸੋਚੋ ਕਿ ਅਨਲੋਕ ਫੇਜ਼ 1 ਸ਼ੁਰੂ ਹੋ ਚੁੱਕਿਆ ਅਤੇ ਕਰੋਨਾ ਅਨਲੋਕ ਹੋ ਗਿਆ। ਕਰੋਨਾ ਅਨਲੋਕ ਨਹੀਂ ਹੋਇਆ ਗਾ, ਕਰੋਨਾ ਹਜੇ ਤੁਹਾਨੂੰ ਲੋਕ ਕਰ ਰਿਹਾ, ਲੋਕਡਾਊਨ ਵਿੱਚ ਰੱਖਣ ਦੀ ਕੋਸ਼ਿਸ਼ ਕਰ ਰਿਹਾ, ਅਤੇ ਕਰੋਨਾ ਹਜੇ ਹੋਰ ਫੈਲੇਗਾ। ਮੈਂ ਡਰਾ ਨਹੀਂ ਰਿਹਾ, ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਡਰਾਉਣ ਵਾਲਾ ਕੰਮ ਅਸੀਂ ਨਹੀਂ ਕਰਦੇ, ਸੱਚ ਦੱਸਦੇ ਹਾਂ, ਅਤੇ ਸਥਿਤੀ ਇਹੀ ਹੈ। ਇਸ ਲਈ ਬਚੋ, ਖੁਦ ਨੂੰ ਬਚਾਓ। ਬ੍ਰੇਕ ਤੋਂ ਵਾਪਸ ਆ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਵਿੱਚ ਕਿ ਦੇਸ਼ ਵਿੱਚ ਕਰੋਨਾ ਵਾਇਰਸ 'ਤੇ ਪੋਲੀਟੀਕਲ ਸਾਇੰਸ ਫੈਸਲੇ ਕਰ ਰਹੀ ਹੈ। ਇਸ ਸਵਾਲ ਦਾ ਜਵਾਬ ਮੇਰੇ ਪਹਿਲੇ ਸੈਗਮੈਂਟ ਵਿੱਚ ਹੀ ਮਿਲ ਚੁੱਕਿਆ, ਪਰ ਇਹ ਸਵਾਲ ਹੈ ਉਹ ਲਗਾਤਾਰ ਪੁੱਛਿਆ ਜਾਵੇਗਾ। ਡਾਕਟਰ ਪੁਰੀ, ਜਿਹੜੀ ਜਗ੍ਹਾ 'ਤੇ ਤੁਸੀਂ ਬੈਠੇ ਹੋ ਦਿੱਲੀ, ਦਿੱਲੀ ਵਿੱਚ ਇੱਕ ਸਵਾਲ ਬੜਾ ਮਹੱਤਵਪੂਰਨ ਹੈ। ਦਿੱਲੀ ਸੀਲ ਕਰ ਦਿਓ ਇੱਕ ਹਫ਼ਤੇ ਲਈ, ਸੁਝਾਅ ਮੰਗ ਲਓ, ਉਸ ਬਾਅਦ ਸੁਝਾਵਾਂ 'ਤੇ ਕੰਮ ਕੀਤਾ ਜਾਵੇਗਾ। ਪਰ ਉਸੇ ਦਿੱਲੀ ਵਿੱਚ ਜਹਾਜ਼ ਉੱਡਦੇ ਪਏ ਆ, ਉਸੇ ਦਿੱਲੀ ਵਿੱਚ ਗੱਡੀਆਂ ਚੱਲਦੀਆਂ ਪਈਆਂ, ਉਸੇ ਦਿੱਲੀ ਦੇ ਵਿੱਚ ਜਿਹੜਾ NCR ਹੈਗਾ, ਜਿਹਨੂੰ ਤੁਸੀਂ ਭਲੀ ਭਾਂਤ ਜਾਣਦੇ ਹੋ, ਉਸ NCR ਦੇ ਵਿੱਚ ਆਉਣ ਜਾਣ ਹੈ ਕਿਸ ਤਰੀਕੇ ਨਾਲ ਹੈ, ਉਹ ਕਿਸ ਤਰੀਕੇ ਨਾਲ ਅੱਗੇ ਵਧੇਗਾ। ਸਵਾਲ ਇੱਥੇ ਆ ਕੇ ਨਹੀਂ ਸਮਾਪਤ ਹੋ ਰਹੇ। ਦਿੱਲੀ ਦੇ ਮੁੱਖ ਮੰਤਰੀ ਜਿਹੜੇ ਫੈਸਲਾ ਕਰਦੇ ਆ, ਮੈਂ ਸਵਾਲ ਥੋੜ੍ਹਾ ਜਿਹਾ ਵੱਡਾ ਕਰ ਰਿਹਾ, ਦਿੱਲੀ ਦੇ ਮੁੱਖ ਮੰਤਰੀ ਜਿਹੜਾ ਫੈਸਲਾ ਕਰਦੇ ਆ, ਪੰਜਾਬ ਦੇ ਮੁੱਖ ਮੰਤਰੀ ਫੈਸਲਾ ਕਰਦੇ ਆ, ਵੈਸਟ ਬੰਗਾਲ ਦੇ, ਕੇਰਲਾ ਦੇ, ਮਹਾਰਾਸ਼ਟਰ ਦੇ, ਸਰ ਇਸ ਪੋਲਿਟਿਕਸ ਨੂੰ ਤੁਹਾਡੀ ਮੈਡੀਕਲ ਸਾਇੰਸ ਕਿਵੇਂ ਸਮਝਦੀ ਹੈ? ਸਰ ਸਿੰਪਲ ਗੱਲ ਇਹ ਹੈ, ਮੈਂ ਕਿਹਾ ਤੁਹਾਨੂੰ, ਜਿਹੜਾ ਅਨਲੋਕ ਕੀਤਾ ਗਿਆ ਹੈ, ਹੋ ਸਕਦਾ ਹੈ ਇਹ ਇਕਨੋਮੀ ਵਾਸਤੇ ਬੜਾ ਇੰਪੋਰਟੈਂਟ ਹੋਏ। ਇਕਨੋਮੀ ਅੱਗੇ ਚਲਾਉਣੀ ਹੈ, ਤੁਸੀਂ ਪੈਸਾ ਵੀ ਦੇਖਣਾ ਹੈ। ਅੱਜ ਦਿੱਲੀ ਦੇ CM ਨੇ ਕਿਹਾ ਜੀ ਸਾਡੇ ਕੋਲ ਪੈਸੇ ਨਹੀਂ ਨੇ ਸੈਲਰੀਜ਼ ਦੇਣ ਵਾਸਤੇ, ਉਹ ਚੀਜ਼ਾਂ ਵੀ ਠੀਕ ਹਨ, ਬਟ ਉਸਦੇ ਅਸੀਂ ਐਕਸਪਰਟਸ ਨਹੀਂ ਹੈ। ਬਟ ਦਾ ਪੁਆਇੰਟ ਇਸ ਪੁਆਇੰਟ ਇੱਕ ਸਿੰਪਲ ਜਿਹਾ ਪੁਆਇੰਟ ਇਹ ਹੈ, ਕੇਸਿਸ ਬਹੁਤ ਵੱਧ ਰਹੇ ਨੇ, ਕੇਸਿਸ ਬਹੁਤ ਜ਼ਿਆਦਾ ਹੋ ਰਹੇ ਨੇ। ਕੇਸਿਸ ਦੀ ਡਿਸਟ੍ਰੀਬਿਊਸ਼ਨ, ਮੈਂ ਦੇਖੋ, ਤੁਸੀਂ ਵੀ ਕਿਹਾ ਸੀ ਅਸੀਂ ਡਰਾਉਣਾ ਨਹੀਂ, ਅਸੀਂ ਸਮਝਾਉਣਾ ਹੈ। ਕੇਸਿਸ ਦੀ ਡਿਸਟ੍ਰੀਬਿਊਸ਼ਨ ਇਹ ਹੈ ਕਿ 80-85% ਜਿਹੜੇ ਲੋਕ ਇਨਫੈਕਟ ਹੋ ਰਹੇ ਨੇ ਉਹ ਏਸਿੰਪਟੋਮੈਟਿਕ ਨੇ, ਉਹ ਯੰਗ ਪਾਪੂਲੇਸ਼ਨ ਹੈ, 50 ਤੋਂ ਕਮ ਏਜ ਹੈ ਉਹਨਾਂ ਦੀ, ਉਹਨਾਂ ਨੂੰ ਕੋਈ ਸਿਮਟਮ ਜ਼ਿਆਦਾ ਨਹੀਂ ਆ ਰਹੇ, ਹਲਕਾ ਜ਼ੁਕਾਮ, ਹਲਕਾ ਬੁਖਾਰ, ਅਤੇ ਉਹ ਬੜੇ ਆਰਾਮ ਨਾਲ ਇਸ ਪੈਂਡਮਿਕ ਤੋਂ ਸੇਲ ਥਰੂ ਕਰ ਜਾਣਗੇ। ਪ੍ਰੋਬਲਮ ਕਿੱਥੇ ਆਉਂਦੀ ਹੈ, ਜਦ ਉਹ ਜਿਹੜੇ ਏਸਿੰਪਟੋਮੈਟਿਕ ਕੇਸਿਸ ਨੇ ਉਹ ਕਮਿਊਨਿਟੀ ਵਿੱਚ ਘੁੰਮਦੇ ਨੇ, ਹਰ ਇੱਕ ਬੰਦਾ 14 ਬੰਦਿਆਂ ਨੂੰ
ਇਨਫੈਕਟ ਕਰ ਸਕਦਾ ਹੈ ਇੱਕ ਦਿਨ ਵਿੱਚ, ਕਿਉਂਕਿ ਉਹ 14-20 ਬੰਦਿਆਂ ਨੂੰ ਮਿਲਦਾ ਹੈ ਅਤੇ ਉਹਨਾਂ ਨੂੰ ਇਨਫੈਕਟ ਕਰ ਸਕਦਾ ਹੈ। ਇਹ ਬੰਦੇ ਵਾਪਸ ਆਪਣੇ ਘਰ ਜਾਣਗੇ ਅਤੇ ਘਰ ਵਿੱਚ ਜਿਹੜੇ ਬਜ਼ੁਰਗ ਹੁੰਦੇ ਨੇ ਉਹਨਾਂ ਨੂੰ ਮਿਲਣਗੇ, ਉਹਨਾਂ ਨੂੰ ਜਦ ਮਿਲਣਗੇ, ਜਾਂ ਇਮਿਊਨੋਕੰਪਰੋਮਾਈਜ਼ ਪੇਸ਼ੈਂਟਸ ਹੋਣਗੇ, ਕੋਈ ਇਹਨਾਂ ਵਿੱਚੋਂ ਵੀ ਰੈਸਪੀਰੇਟਰੀ ਦਾ ਪੇਸ਼ੈਂਟ ਜਾਂ ਹਾਰਟ ਦਾ ਪੇਸ਼ੈਂਟ ਹੋਏਗਾ, ਕੋਈ ਓਬੀਸ ਹੋਏਗਾ, ਹਾਈਪਰਟੈਂਸਿਵ ਹੋਏਗਾ, ਰਕਤਚਾਪ ਦੀ ਪ੍ਰੋਬਲਮ ਹੋਏਗੀ, ਵੀ ਮਧੂਮੇਹ ਸ਼ੂਗਰ ਦੀ ਪ੍ਰੋਬਲਮ ਹੋਏਗੀ, ਉਹ ਸਾਰੇ ਪੇਸ਼ੈਂਟਸ ਜਿਹੜੇ ਉਹ ਸਾਰੇ ਲੋਕ ਨੇ ਇਸ ਦੇ ਲਪੇਟੇ ਵਿੱਚ ਆ ਜਾਣਗੇ ਅਤੇ ਸਿੱਕ ਹੋ ਜਾਣਗੇ। ਅਤੇ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ, ਯੰਗਸਟਰਸ ਕਈ ਵਾਰ ਮੈਨੂੰ ਪੁੱਛਦੇ ਨੇ ਮੈਂ ਜੀ ਇੱਥੇ ਵਾਕ ਕਰਨ ਕਿਉਂ ਨਾ ਜਾਵਾਂ, ਮੈਂ ਤਾਂ ਯੰਗ ਬੰਦਾ, ਮੈਨੂੰ ਕੁਛ ਨਹੀਂ ਹੋਏਗਾ, ਮੇਰੀ ਇਮਿਊਨਿਟੀ ਬੜੀ ਸਟਰੋਂਗ ਹੈ। ਬਿਲਕੁਲ 100%, ਤੁਹਾਨੂੰ ਕੁਛ ਨਹੀਂ ਹੋਏਗਾ, ਲੇਕਿਨ ਤੁਸੀਂ ਜਿਹੜਾ ਅੱਗੇ 20 ਬੰਦਿਆਂ ਨੂੰ ਇਨਫੈਕਟ ਕਰੋਗੇ, ਹੋ ਸਕਦਾ ਉਹਨਾਂ ਵਿੱਚੋਂ 2 ਜਿਹੜੇ ਨੇ ਉਹ ਬਜ਼ੁਰਗ ਹੋਣ ਅਤੇ ਉਹ ਵਿਚਾਰੇ ਇਸ ਲਪੇਟੇ ਵਿੱਚ ਆ ਜਾਣ। ਤੁਹਾਨੂੰ ਇਹ ਸਮਝਣਾ ਪਏਗਾ ਕਿ ਰਿਸਪੋਂਸੀਬਿਲਟੀ ਤੁਹਾਡੀ ਤੁਹਾਡੇ ਵਾਸਤੇ ਨਹੀਂ ਹੈ ਇਸ ਟਾਈਮ 'ਤੇ, ਤੁਹਾਡੀ ਰਿਸਪੋਂਸੀਬਿਲਟੀ ਸਾਹਮਣੇ ਵਾਲੇ ਬੰਦੇ ਵਾਸਤੇ ਹੈ। ਅਤੇ ਅਨਲੋਕ ਇਸ ਤਰ੍ਹਾਂ ਕਰਨਾ ਕਿ ਧਾਰਮਿਕ ਸਥਾਨ ਖੋਲ੍ਹ ਦੇਣਾ, ਮਾਲਸ ਖੋਲ੍ਹ ਦੇਣਾ, ਹੋ ਸਕਦਾ ਇਕਨੋਮੀ ਵਾਸਤੇ ਬਹੁਤ ਅੱਛਾ ਹੋਏ, ਬਟ ਇੰਡੀਵਿਜੁਅਲ ਲੈਵਲ ਵਾਸਤੇ, ਬੰਦਿਆਂ ਵਾਸਤੇ ਇਹ ਡਿਸੀਜਨ ਜੋ ਹੈ ਅੱਛਾ ਨਹੀਂ ਹੈ। ਮੈਂ ਬਿਲਕੁਲ ਸਾਫ਼ ਖੁੱਲ੍ਹੇ ਸ਼ਬਦਾਂ ਵਿੱਚ ਕਹਿੰਦਾ ਹੈ ਇਹ ਡਿਸੀਜਨ ਬਿਲਕੁਲ ਹੁਣੇ ਸੋਚ ਸਮਝ ਕੇ ਲਿੱਤਾ ਗਿਆ ਹੈ, ਜਾਂ ਇਹਨੂੰ ਕੌਣ ਸੋਚ ਰਿਹਾ ਹੈ, ਬਿਊਰੋਕਰੈਟ ਸੋਚ ਰਹੇ ਨੇ, ਕੌਣ ਸੋਚ ਰਿਹਾ, ਬਟ ਇਸ ਵਿੱਚ ਡਾਕਟਰਾਂ ਦੀ ਸਲਾਹ ਮੈਨੂੰ ਨਹੀਂ ਲੱਗਦੀ, ਕੋਈ ਵੀ ਡਾਕਟਰ ਇਹ ਸਲਾਹ ਦੇਗਾ ਕਿ ਤੁਸੀਂ ਸਭ ਕੁਝ ਖੋਲ੍ਹ ਦਿਓ ਅਤੇ ਲੋਕ ਇੰਟਰਮਿੰਗਲ ਹੋਣ, ਆਪਸ ਵਿੱਚ ਮਿਲਣ, ਅਤੇ ਵਿਚਾਰੇ ਜਿਹੜੇ ਸਾਡਾ ਬਜ਼ੁਰਗ ਤਬਕਾ ਹੈ, ਜਿਹੜਾ ਤਬਕਾ ਬਿਮਾਰ ਹੈ, ਕੈਂਸਰ ਦਾ ਮਰੀਜ਼ ਹੈ, ਉਹ ਸਾਡੇ ਸਾਰੇ ਵਿਚਾਰੇ ਇਸ ਲਪੇਟੇ 'ਚ ਆ ਜਾਣ ਅਤੇ ਸਾਡੇ ਹਸਪਤਾਲ ਭਰ ਜਾਣ, ਇਹ ਕੋਈ ਡਾਕਟਰ ਅਲਾਓ ਨਹੀਂ ਕਰੇਗਾ। ਡਾਕਟਰ ਪੁਰੀ, ਇੱਕ ਸਵਾਲ ਦਾ ਜਵਾਬ ਤੁਸੀਂ ਦੇ ਸਕਦੇ ਹੋ ਕਿ ਸਾਡੇ ਮੁਲਕ ਦੇ ਵਿੱਚ ਜਦੋਂ ਇਮਿਊਨਿਟੀ ਲੈਵਲ ਦੀ ਗੱਲ ਹੁੰਦੀ ਹੈ, ਇਮਿਊਨਿਟੀ ਲੈਵਲ ਨੂੰ ਪਾਸੇ ਰੱਖ ਕੇ ਮੈਂ ਇੱਕ ਸਵਾਲ ਕਰਨਾ ਚਾਹੁੰਦਾ, ਸਾਡੇ ਦੇਸ਼ ਵਿੱਚ ਕਿੰਨੇ ਲੋਕ ਆ ਜਿਹੜੇ ਪੂਰੀ ਤਰ੍ਹਾਂ ਬਿਮਾਰੀਆਂ ਤੋਂ ਮੁਕਤ ਹੈ, ਜਿਨ੍ਹਾਂ ਨੂੰ ਕੋਈ ਬਿਮਾਰੀ ਨਹੀਂ? ਮੈਂ ਤਾਂ ਨਹੀਂ ਮਿਲਿਆ ਕਿਸੇ ਨੂੰ ਇਸ ਤਰ੍ਹਾਂ ਦੇ, ਹੋ ਸਕਦਾ ਛੋਟੀ ਏਜ ਗਰੁੱਪ 30-35 ਸਾਲ ਤੱਕ ਇਸ ਤਰ੍ਹਾਂ ਦੇ ਲੋਕ ਹੋਣ, ਬਟ ਉਸ 'ਤੇ ਵੀ ਡਾਕਟਰ ਸਾਹਿਬ ਨੇ ਬੜੇ ਪੀਡੀਆਟ੍ਰਿਕ ਪੇਸ਼ੈਂਟ ਦੇਖੇ ਹੋਏ ਹੋਣਗੇ। ਸਰ ਇੱਕ ਸਵਾਲ ਹੋਰ ਕਰ ਲਾਂ ਡਾਕਟਰ ਪੁਰੀ ਫਿਰ। ਜੀ ਡਾਕਟਰ ਪੁਰੀ, ਮੈਂ ਸਵਾਲ ਕਰਨਾ ਚਾਹੁੰਦਾ, ਫਿਰ ਅਸੀਂ ਇਹੋ ਜਿਹੀਆਂ ਕਮੇਟੀਆਂ ਜਾਂ ਇਹੋ ਜਿਹੀਆਂ ਰਿਪੋਰਟਸ ਉਹਨਾਂ ਕਮੇਟੀਆਂ ਜ਼ਰੀਏ ਕਿਉਂ ਤਿਆਰ ਕਰ ਰਹੇ ਹਾਂ ਕਿ ਇਸ ਨੂੰ ਪਹਿਲਾਂ ਡਾਇਬਿਟੀਜ਼ ਸੀ, ਇਸ ਨੂੰ ਪਹਿਲਾਂ ਕੈਂਸਰ ਸੀ, ਇਸ ਨੂੰ ਪਹਿਲਾਂ TB ਸੀ, ਇਸ ਨੂੰ ਕਿਡਨੀ ਦੀ ਇਨਫੈਕਸ਼ਨ ਸੀ, ਇਸ ਕਰਕੇ ਕਰੋਨਾ ਇੰਤੇ ਆ ਗਿਆ ਅਤੇ ਇਹ ਮਰ ਗਿਆ ਜਾਂ ਮਰ ਗਈ? ਨਹੀਂ, ਸਿੰਪਲ ਗੱਲ ਇਹ ਸਮਝਣੀ ਪਏਗੀ, ਸਪੋਜ਼ ਇੱਕ ਬੰਦਾ ਕਰੋਨਾ ਨਾਲ ਮਰਦਾ ਹੈ ਅਤੇ ਤੁਹਾਨੂੰ ਉਸਨੂੰ ਕਰੋਨਾ ਹੀ ਡਿਕਲੇਅਰ ਕਰਨਾ ਚਾਹੀਦਾ ਹੈ, ਤੁਸੀਂ ਇਹ ਕਹੋ ਕਿ ਇਸਨੂੰ ਕਿਡਨੀ ਦੀ ਡਿਜ਼ੀਜ਼ ਸੀ ਇਸ ਵਜ੍ਹਾ ਨਾਲ ਇਹ ਮਰ ਗਿਆ, ਜਾਂ ਤੁਸੀਂ ਕਮੇਟੀ ਬਿਠਾਓ ਅਤੇ ਉਹ ਡਿਸਾਈਡ ਕਰੇ ਕਿ ਨਹੀਂ ਜੀ ਬਿਕੋਜ਼ ਇਹਨੂੰ ਕੋਈ ਪਹਿਲਾਂ TB ਦਾ ਪ੍ਰੋਬਲਮ ਸੀ, ਉਹ ਠੀਕ ਹੈ, ਇਹ ਡਾਕਟਰ ਡਿਸਾਈਡ ਕਰੇਗਾ ਕਿ ਉਹ TB ਦੀ ਪ੍ਰੋਬਲਮ ਨਾਲ ਮਰਿਆ ਹੈ, ਹਿਮੋਪਟੇਸਿਸ ਨਾਲ ਮਰਿਆ ਹੈ, ਕੁਛ ਹੋਰ ਚੀਜ਼ ਨਾਲ ਮਰਿਆ ਹੈ, ਜਾਂ ਕਰੋਨਾ ਨਾਲ। ਅਤੇ ਮੈਕਸੀਮਮ ਕੇਸਿਸ ਜਿਹੜੇ ਕਰੋਨਾ ਨਾਲ ਇਨਫੈਕਟ ਹੁੰਦੇ ਨੇ ਅਤੇ ਉਹਨਾਂ ਨੂੰ ਪ੍ਰੀਵੀਅਸ ਡਿਜ਼ੀਜ਼ ਹੁੰਦੀ ਹੈ, ਉਹਨਾਂ ਦੀ ਡੈਥ ਬਿਕੋਜ਼ ਆਫ ਸਾਈਟੋਕਾਈਨ ਸਟ੍ਰੋਮ ਹੁੰਦੀ ਹੈ, ਮੈਂ ਪਿਛਲੀ ਵਾਰ ਵੀ ਦੱਸਿਆ ਸੀ ਮਲਟੀ ਆਲਗਨ ਫੇਲੀਅਰ ਹੁੰਦਾ ਹੈ ਅਤੇ ਉਹਨਾਂ ਦੀ ਡੈਥ ਹੁੰਦੀ ਹੈ, ਇਹ ਡਾਕਟਰਸ ਨੂੰ ਡਿਸਾਈਡ ਕਰਨਾ, ਕਮੇਟੀਆਂ ਨੂੰ। ਠੀਕ ਹੈ ਡਾਕਟਰ ਬੇਦੀ। ਸਰ ਇੱਕ ਤਾਂ ਪੰਜਾਬੀ 'ਚ ਕਹਾਵਤ ਹੈ ਕਿ ਉੱਠੇ ਆਪ ਤੋਂ ਨਾ ਜਾਵੇ ਅਤੇ ਫਿੱਟੇ ਮੂੰਹ ਗੋਡਿਆਂ ਦੇ, ਪ੍ਰਬੰਧ ਸਾਡੇ ਮਜ਼ਬੂਤ ਨਹੀਂ ਅਤੇ ਅਸੀਂ ਵਾਇਆ ਲੱਭਦੇ ਪਏ ਹਾਂ ਕਿ ਅਸੀਂ ਕਿਹੜੀ ਬਿਮਾਰੀ ਦੱਸੀਏ ਕਿ ਇਸ ਬਿਮਾਰੀ ਨਾਲ ਇਹ ਮਰ ਗਿਆ ਅਤੇ ਕਰੋਨਾ ਤੈਨੂੰ ਬਾਅਦ 'ਚ ਹੋਇਆ, ਅਸੀਂ ਇਹ ਕਿਉਂ ਇਹੋ ਜਿਹੇ ਜ਼ਰੀਏ ਲੱਭਦੇ ਪਏ ਹਾਂ ਡਾਕਟਰ ਬੇਦੀ? ਜਦੋਂ ਮੌਤ ਹੋ ਰਹੀ ਹੈ ਕਰੋਨਾ ਦੀ ਵਜ੍ਹਾ ਕਰਕੇ ਹੋ ਰਹੀ ਹੈ, ਸਾਨੂੰ ਦੱਸਣਾ ਚਾਹੀਦਾ ਕਿ ਕਰੋਨਾ ਕਰਕੇ ਮਰਿਆ ਜਾਂ ਮਰੀ ਹੈ। ਦੇਖੋ, ਡਾਕਟਰ ਸਾਹਿਬ ਨੇ ਬੜਾ ਸਾਫ਼ ਕਰ ਦਿੱਤਾ ਹੈ ਕਿ ਕੋਮੋਰਬਿਡਿਟੀ ਜਾਂ ਕੋਈ ਟਿਊਬਰਕਲੋਸਿਸ ਦਾ ਪੇਸ਼ੈਂਟ ਹੈ, ਕਿਡਨੀ ਫੇਲੀਅਰ ਦਾ ਪੇਸ਼ੈਂਟ ਹੈ, ਕੈਂਸਰ ਦਾ ਹੈ, ਹਾਰਟ ਦਾ ਹੈ, ਡਾਇਬਟੀਜ਼ ਦਾ ਹੈਗਾ, ਉਹ ਠੀਕ ਹੈ ਕਿ ਉਹ ਪਹਿਲਾਂ ਹੀ ਮਰੀਜ਼ ਸੀਗਾ, ਮਗਰ ਅੱਜ ਮੌਤ ਦਾ ਕਾਰਨ ਜਿਹੜਾ ਹੈਗਾ ਹੈ ਉਹ ਕੀ ਡਾਇਬਟੀਜ਼ ਸੀਗਾ, ਡਾਇਬਟੀਜ਼ ਤਾਂ ਉਹਨੂੰ ਹੋ ਸਕਦਾ 30 ਸਾਲ ਤੋਂ ਹੋਏ, ਹਾਰਟ ਦੀ ਪ੍ਰੋਬਲਮ ਉਹਨੂੰ 10 ਸਾਲ ਤੋਂ ਹੋਏ, ਮਗਰ ਉਹ ਅੱਜ ਉਹਨੂੰ ਇੱਕਦਮ ਉਹ ਸੀਰੀਅਸ ਕਿਉਂ ਹੋਇਆ, ਕਿਉਂਕਿ ਡਾਇਬਟਿਕ ਸੀਗਾ, ਹਾਰਟ ਪੇਸ਼ੈਂਟ ਸੀਗਾ, ਉਹਨੂੰ ਕਰੋਨਾ ਦੇ ਨਾਲ ਉਹ ਇਨਫੈਕਟ ਹੋਇਆ, ਉਹਦੇ ਕਰਕੇ ਉਹ ਅੱਜ ਸੀਰੀਅਸ ਹੋ ਕੇ ਉਹਦੀ ਮੌਤ ਹੋਈ ਹੈ। ਸੋ ਇਹ ਜੇ ਕਹਿ ਦੇਣਾ ਕਿ ਡਾਇਬਟਿਸ ਸੀਗਾ ਤੇ ਉਹਨੂੰ ਵੀ ਕਰੋਨਾ ਸੀਗਾ, ਇਹ ਗੱਲ ਜਿਹੜੀ ਹੈਗੀ ਡਾਕਟਰ ਨਹੀਂ ਕਹਿਣਗੇ, ਨਾ ਦੋਨੋਂ ਬੈਠੇ ਅਸੀਂ, ਡਾਕਟਰ ਸਾਹਿਬ ਨੇ ਵੀ ਇਹ ਗੱਲ ਕੀਤੀ ਤੇ ਮੈਂ ਵੀ ਗੱਲ ਕੀਤੀ ਹੈ, ਔਰ ਤੁਸੀਂ 100 ਬੰਦਿਆਂ ਨੂੰ ਪੁੱਛ ਲਓ, 100 ਡਾਕਟਰ ਵੀ ਇਹੀ ਗੱਲ ਕਰਨਗੇ। ਸੋ ਇਹ ਜਿਹੜੀ ਗੱਲ ਕਰਨੀ ਹੈ, ਇਹ ਅਗੇਨ ਮੈਂ ਕਹਿ ਰਿਹਾ, ਇਹ ਬਿਊਰੋਕਰੈਟ ਪੋਲੀਟੀਸ਼ੀਅਨ ਜਿਹੜੇ ਹੈਗੇ ਨੇ, ਦੇ ਆਰ ਸਿਟਿੰਗ ਇਨ ਦੀ ਡਰਾਇੰਗ ਰੂਮ, ਆਈ ਟੂ ਸੇ ਬੋਰਡ ਰੂਮ ਮੈਂ ਕਹਿ ਦਿੰਦਾ ਹੈ, ਔਰ ਉੱਥੇ ਉਹ ਡਾਟਾ ਉਸ ਤਰ੍ਹਾਂ ਨਾਲ ਕਰਦੇ ਨੇ, ਸਾਡਾ ਡਾਟਾ ਦਾ ਜਿਹੜਾ ਹੈਗਾ, ਮੈਂ ਐਜ਼ ਏ ਡਾਕਟਰ, ਐਜ਼ ਏ ਸਾਇੰਟੀਫਿਕ ਪਰਸਨ ਉੱਤੇ ਤੇ ਬਿਲੀਵ ਨਹੀਂ ਕਰਦਾ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਸਾਡੇ ਟੈਸਟ ਜਿਹੜੇ ਹੈਗੇ ਨੇ ਉਹ 2800 ਟੈਸਟ ਪਰ 10 ਲੱਖ ਪਾਪੂਲੇਸ਼ਨ ਹੈ, ਔਰ USA ਵਿੱਚ 53,000 ਹੈ, ਔਰ ਸਪੇਨ ਔਰ ਰਸ਼ੀਆ 'ਚ USA ਨਾਲੋਂ ਵੀ ਜ਼ਿਆਦਾ ਨੇ। ਸੋ ਸਾਨੂੰ ਤਾਂ ਪਤਾ ਹੀ ਨਹੀਂ ਹੈ ਅੱਜ ਕਿ ਸਾਡੇ
हिंदुस्तान ए, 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 10 लाख ने कि 10 करोड़ ने, वुड यू टेल दैट अनलेस तुसी टेस्ट करके तुसी कोई डाटा सामने लेके आओगे, सानू तस्वीर ही सामने है नहीं। ठीक है डॉक्टर बेदी, एक सो सवाल हो, अगेन एक सवाल हो दोबारा रहा है। मैं एक गल करूंगा, ठीक है अजे भी हेल्थ एक्सपर्ट्स दे हाथ दे देन, क्योंकि इन्हों दे हाथ जिवें तुसी क्या खड़े हो चुके ने और इन्हों नू समझ आ गई है कि ये साइंटिफिक तरीके दे नाल एक्सपर्ट्स नाल ही ये काम अगे चलेगा। ये जिहड़ा हैगा स्ट्रैटेजिक लॉकडाउन जिहड़ा हैगा उन्हों नू अपनाना पएगा और स्ट्रैटेजिक अनलॉकडाउन भी इन्हों नू इस तरह करना पएगा। नो स्ट्रिंजेंट लॉकडाउन वाज रिक्वायर्ड, no stringent unlocking is required now, ठीक है very step wise graded things have to happen। ठीक डॉक्टर बेदी, एक होर बहुत साधारण सवाल है लोगों के जहन में, लोग पुछते पे है कहते भी जे साडे इत्थे केस ज़्यादा आ गए जां मौतां ज़्यादा हो गईयां दुनिया भर के वर्ल्ड लैवल से साडी इज्जत घट जूगी की होगा, जां सानूं पैसे मिलने बंद हो जाएंगे जां असीं पैसे देने बंद कर देंगे की होगा, की वर्ल्ड लैवल ते की होगा? मान लो इंडिया टॉप कर जाता है, डॉक्टर बेदी मैं सवाल थोड़ा पूरा कर लवा, डॉक्टर बेदी जे इंडिया टॉप कर जाता है कि साढ़े को ज़्यादा आते हैं साढ़े मौतां मौत दर है जी बहुत घट होंगी है, इंडिया की इज्जत दे विच कोई फर्क पेगा? मैं तुहानू ये उदाहरण दे के दसूंगा, अगर मेरी मदर या मेरे कोई रिश्तेदार जरा सका संबंधी है वह अज कोई एमरजेंसी बीमार हो जाता है तो तुम मैं कहो कि डॉक्टर साहब तुम पहले चप्पल पाओ बूट पाओ टाई पाओ उस तो बाद जाके तुसी ए, ए, अपने मदर नो या फादर नो या जो अपने सखी संबंधी हस्पताल लेके जाओ। तुसी मेरा कहने का भाव यह है कि आस पास नहीं देखना, जिहड़ी समस्या हैगी जिहड़ी प्रॉब्लम है उसका समाधान असी जिन्ना जल्दी हो सकता है जिन्ना ठीक हो सकता है तरीके हो सकता है सिर्फ उहदे ते असी फोकस रखना है। जे मैं ये कहां कि मैं मां नू हस्पताल बाद पहुंचाऊंगा पहला मैं अपना पहला कोट से टाई से पेंट पा लवां ते उहदे नाल प्रॉब्लम वधेगी। सो जे तुसी गल करदे पए हो कि असी दुनिया वल देखना है और उहदे करके असी टेस्ट कट करांगे ते इह दुनिया ते देखेगी देखेगी, सिर्फ मैं इक्को गल करांगा असी कुदरती तौर ते साडे एशियन जिहड़ी कंट्रीज ने उह साडे कुदरती तौर ते असी थोड़े जे बचे हुए ने, सीरियसनेस वल घट परसेंटेज पेशेंट जा रहे ने। इह सिर्फ इंडिया च नहीं है, पाकिस्तान बंगलादेश नेपाल श्रीलंका इंडोनेशिया सारे जिहड़े हैगे ने, तुसी नेपाल नाल तुसी कंपैरिजन कर लो नेपाल च केस साडे नाल नहीं घटने। सो इह कुछ इहो जिहा हैगा साडे विच इनहेरेंट इम्यूनिटी कह लो या कुछ इहो जिहा फैक्टर है एक्स फैक्टर दा नाम लै लो जिहदे करके सीरीयस पेशेंट जिहड़े हैगे ने इंडिया च घट ने, मौतां घट हो रही ने। मगर यह मैं गल कर रहा 1 जून न, मैं जे तुसी मैनूं पुछोगे तो हो सकता है कि यह 15 जुलाई च यह जिहड़ी गल है यह जिहड़ी है वह ठीक नहीं हुई। ठीक है सर, कैनॉट बी शोर्ड ऑफ कि भी की पोजीशन होएगी 15 जुलाई नूं, मैं 1 जून की गल करता पिया। ठीक है सर, एक छोटा होर ब्रेक लवेंगे, ब्रेक तो बाद असं आखिरी हिस्से में होवेंगे, कोरोना वाला भारत अनलॉक क्यों, सवाल बहुत सारे है, वापस आके फिर पूछेंगे। सवाल वड्डा इस वे पूछ रहे हैं कि देश में कोरोना वायरस से पोलिटिकल साइंस फैसले कर रही है। डॉक्टर पुरी पूरी दुनिया के जो हालात है उन्होंने हालातों के विचाले अमरीका च सब तो ज़्यादा मौत हुई हैं, ब्राज़ील रूस स्पेन इंग्लैंड इटली उस तो बाद भारत का नंबर होंगे, असी मौत दर के मामले में आपकी स्थिति है जी बेहतर समझिए बाकी मुल्कों नालों? मैं अंकड़े हिसाब से नहीं गल कर रहा, मैं उस जी जुलाई दे इन्होंने इशारा किया, मैं उस जुलाई के इशारे को समझने की कोशिश कर रहा। देखो समझने वाली गल मैं दसना तुहानू की है, वर्ल्ड वाइड जिहड़ा मोर्टैलिटी रेट है मृत्यु दर है इस वायरस की वो कुछ 506% के करीब करीब है। हिंदुस्तान में देखा गया है 2.9 to 3.3% है जिहड़ी घट है बाकी दुनिया तो कंपेयर करिए असी, तो यही सिचुएशन बहुत सारी साउथ ईस्ट एशियन कंट्री विच भी है, यही पाकिस्तान विच भी हो रहा है, यही तो ये इस वास्ते हो रहा है कि साडे देखो दो चीज़ा होंगे, एक होंगे वायरस की म्यूटेशन, एक होंगे इनहेरेंट एबिलिटी ऑफ द बॉडी टू फाइट विद द इन्फेक्शन, जिहड़ी इम्यूनिटी कहते हैं इननेट इम्यूनिटी। तो हो सकता है कि जो एशियंस ने उन्हां दी इम्यूनिटी थोड़ी जी ज़्यादा है यूरोपियंस ते अमेरिकन्स कोलों, मृत्यु दर की गल कर रहे हैं मैं, इन्फेक्टिविटी नहीं। ठीक है सर, तो अगर तुसी लैंदे हो एक पर्टिकुलर देश की पॉपुलेशन जिस तरह कैनेडा की लेंदे हो तो उसकी 3% तुसी लेंदे हो 3 to 6% डेथ हुई है, या यूएस की लेंदे हो 6% न्यूयॉर्क में डेथ हुई है। तो हुण समझो गल नूं कि क्यों कह रहे हैं, तो परसेंटेज में असी बहुत थले होवांगे, ये बिल्कुल ठीक है, हले भी थले हैं बाद विच भी थले होवांगे,
बट जद आएगी गल एब्सोल्यूट नंबर्स दी, जद आएगी गल बहुत सारे, जद लखा लोग लखा करोड़ा लोग इनफेक्ट हो जाएंगे ते साडे नंबर्स, बिकॉज साडा सेकंड मोस्ट डेंसली पॉपुलेटेड कंट्री है, साडा नंबर्स इन्ने ज्यादा होंगे कि तुहानू जगह नहीं मिलेगी लोगों को क्रिमेट करने वास्ते। जो तुम इटली विच देखिया, इटली तो बहुत छोटा जिहा कंट्री है इंडिया के मुकाबले, दिल्ली की पॉपुलेशन भी इटली तो ज्यादा है, तो तुसी देखोगे कि अगर एब्सोल्यूट नंबर विच असी गल करिए हॉरिफिक होएगा, वो तुसी लोग सुन नहीं पाओगे, असी बोल नहीं पावांगे, तुसी सुन नहीं पाओगे, तुसी कह रहे हो ना असी सौखी गल करनी है, मैं बहुत ही औखी गल कर रहे हैं, मैं वो नंबर बोल नहीं पावांगा, लोग सुन नहीं पाएंगे, तो लोगों को यह समझना पेगा कि जो पीक है वो हले नहीं आया है, पीक आने का टाइम हूँ कम से कम एक महीना दूर है, जब साड़ी 70 तो 80% पॉपुलेशन इन्फेक्ट हो जाएगी तो कम से कम 3 to 4% पॉपुलेशन सिक तो डेथ बैठते होएगी, वो वर्स्ट टाइम होएगा इंडिया वास्ते, तो ताई कह रहे हैं अनलॉक सरकार कर रही है, अनलॉक कोरोना नहीं कर रहा, तुहानू हुने भी स्ट्रिंजेंट मेजर्स अपने वास्ते फॉलो करने पेंगे, किसी होर वास्ते नहीं, तुहानू हर बंदा जिहड़ा तुहाडे कार आ रहा है, जिसनू तुसी मिल रहे हो, तुसी बाहर जा रहे हो, तुसी वॉक करन जा रहे हो, तुसी खा पीन जा रहे हो, तुसी कुछ भी कर रहे हो, सामने वाले बंदे नू कोरोना पॉजिटिव समझो ताई तुसी बच सकते हो, होर कोई तरीका नहीं है। ठीक है, बहुत सौखे शब्द में तुसी डॉक्टर पुरी समझाया। डॉक्टर बेदी, डॉक्टर पुरी दीआं गल्लां तो मैनू एक लाइन होर याद आ गई है, कहिंदे इन्ना सच ना बोल के कल्ला रह जावे, चार को बंदे रख ली मोढ़ा देण लई। हुण सर ये कहिंदे मोढ़ा देण लई भी बंदे नहीं लभणे गए, तो मैं लगता जिहड़े हुण तुहाडे वर्गीआं संस्थावां जां होर लोक है उन्होंने हुण सच नू उजागर इस तरीके नाल करना चाहिए कि एक डॉक्टरां दा जां मैडिकल साइंस की समझ रखने वाला एक पैनल होवे जिहड़ा सानू दुरुस्त दस सके कि अर्थचारा असी किवें सांभणा, जिवें तुसीं होर अदारियां की गल की है, तो असी लोगों की सेहत की जिम्मेवारी किवें लैनी हैगी है। जे असी यही सोच के चलना मरना मरो जीना जियो, तो फिर सर असं जो टैक्स भरते हैं सरकारों, सरकारों वोटा दें, उनका मतलब तो कोई नहीं रह जाता। डॉक्टर बेदी, देखो इत्थे मैं दो एक हल्की गल्लां करके दसांगा कि जिवें डॉक्टर साहब ने कहा इनेट इम्यूनिटी दी, तो मैं हस के ये कहिंदा है कि जे असी गोलगप्पे जिहड़े खाधे होए ने अज का मारे ने, सो असी ये बड़ा कॉमनली देखते हैं NRI जिहड़े चंडीगढ़ विच दिल्ली विच बहुत आते हैं सर्दियों में खास करके, वो साढ़े घर च ही आते हैं, सेम खाना खाते हैं, सेम पानी पीते हैं, सेम वातावरण च रहते हैं, मगर तीजे चौथे दिन बीमार हो जाते हैं। सो उन्हां दी जिहड़ी हैगी है वो साढ़े नालों तगड़े होणगे, बट उन्हां दी शक्ति जिहड़ी हैगी है इनेट इम्यूनिटी है ये वायरसिस नूं लड़न वास्ते, वो उन्हां दी घट है साढ़े कंपैरिजन दे विच, पहली गल। दूजी गल जिहड़ा तुसीं डरन दी गल कीती है कि डरना डराना नहीं है, मैं इहदे नाल सहमत नहीं है। मैं एक शोले दा डायलॉग हुंदा सीगा, जो डर गया समझो मर गया, आज वो डायलॉग जो है मैं चेंज कर रहा हूँ, मैं ये कह रहा हूँ कि जो डर गया समझो बच गया। जिवें डॉक्टर साहब ने कहा रखना पेगा कि मेरे सामने वाला बंदा कोरोने का मरीज हो सकता है, चाहे ओनू सिम्पटम है या नहीं है, और मैं और दूजी मेरी यह जिम्मेवारी है कि ना मैं किसी होर नू अपने तो इनफेक्ट हो दवा, ना मैं किसी होर तो इनफेक्ट होवां, क्योंकि मैं कल्ला इनफेक्ट नहीं होऊंगा। डॉक्टर साहब ने दस्या 14 to 20 बंदियां नूं होर मैं लैके जाऊंगा, ते जे दो बंदे ही आपस च एक दूजे नूं इनफेक्ट कर ले ने, समझ लो 50 बंदे नाल उन्होंने लपेट च लै ले ने। सो ए मैं डरन नूं होर तरह नहीं इस्तेमाल करना चाहुंदा, बट ए डर लैण वाली भी स्थिति नहीं है, असीं बिल्कुल समुंदर दे विच हैगे हैगे, और ये साडा किनारा जिहड़ा बहुत दूर हैगा, विच जिहड़े हैगे विच भी नहीं हैगे हैं। अगला जिहड़ा समय है, अगर इस तो भी माड़ा हो गया, केस वधने शुरू हो गए, असी अज 2.8% की जिहड़ी गल कर रहे हैं, 135 करोड़ का 2.8% जिहड़ा हैगा किन्ने करोड़ बंदा है। सो जिहड़े डॉक्टर साहब गल करदे पए सीगे कि असी आंकड़े ना तो दसन वाले होवांगे तो ना कोई सुनन वाला होएगा, सो ये 2.8 करोड़ कितने करोड़ बन जाते हैं 135 करोड़ का। सो ये कह के मैं ये वाला जरा अपना डिस्कशन है खत्म करना चाहना है कि डरो नहीं मगर डर के भी रहो। चलो एक आखिरी सवाल दोनों मेहमानों, डॉक्टर बेदी पहला तो ये लॉकडाउन जोड़े किए गए हूँ तिकर वो गलत सलाह किए गए, ये चिट्ठी लिखा
मेरा सवाल यह है सर, लॉकडाउन की स्ट्रैटेजी गलत सी या लॉकडाउन लाना गलत सी? नहीं, लॉकडाउन लाना बिल्कुल ठीक सीगा, मगर पहले लॉकडाउन दे विच 3-4 दिन का इन्हों गैप देना चाहिए सीगा। जिवें जनता करफ्यू जदों लाया उस वेले ही कह देना चाहिए सीगा कि मैं असी 3 दिन बाद लॉकडाउन लवेंगे। उस टाइम ते मेडिकल एक्सपर्ट्स दे नाल सलाह करनी चाहिए सीगी, इवन जिहड़े इकोनोमिस्ट ने उन्हां नाल गल करनी चाहिए सीगी कि असी जिहड़ी है कि सोशल डिस्टेंसिंग करनी है, असी अपने इंफ्रास्ट्रक्चर नूं मजबूत करना है और असी इकोनॉमी नूं भी इस तरह संभाल के चलना है। जिवें मैं तुहानूं कहा स्ट्रैटेजिक लॉकडाउन वाज रिक्वायर्ड नॉट स्ट्रिंजेंट। और मैं तो यह भी कहना है कि जिथे लॉकडाउन 4-0 सीगा वह 1-0 होना चाहिए सीगा और जिहड़ा 1-0 है वह 4-0 होना चाहिए। हो सकता है अज असी सानूं लोड सीगी जिहड़ा असी 1-0 कीता है 1.0 कीता है वह अज शायद कर दे। ठीक है ठीक ठीक है डॉक्टर पुरी, एक आखिरी सवाल, रिवर्स गियर विच असी रिवर्स गियर विच नहीं है फॉरवर्ड गियर विच है, बहुत तेजी नाल वध रहे हैं। नहीं नहीं सर, जेडी गल डॉक्टर बेदी ने कही है कि 1.0 तो शुरू करना चाहिए सीगा ते 4.0 ते 5.0 तक पहुंचते असी। इन्होंने बड़ी सोहनी गल कही है, स्ट्रिंजेंट लॉकडाउन नहीं होना चाहिए, स्ट्रैटेजिक स्ट्रैटेजी होनी चाहिए सी, अनलॉक जी करने की स्ट्रैटेजी है वह बहुत स्टेप वाइज होनी चाहिए है। एकदम एक सारे दायरे खोल देना, सब कुछ खोल देना, बॉर्डर्स खोल देना, ट्रेना खोल देना, प्लेना खोल देना, दिस इज नॉट गोइंग टू वर्क। इस चिट्ठी नाल सहमत हो तुसीं डॉक्टर पुरी? इस चिट्ठी नाल सहमत हो? मैं चिट्ठी पूरी तरह नहीं पढ़ी है पर कुछ पॉइंट्स पढ़े ने, मैं बहुत सहमत हूं। डॉक्टर बेदी तुसीं भी सहमत हो? देखो गल है कि 3 जिहड़े एपिडेमियोलॉजिस्ट ने गए PSM वाले हैगे ने और ये जिहड़े पब्लिक हेल्थ वाले ने, इन्हां दा यह रोज का कम है और इन्हां नूं पता हुंदा है कि कोई वायरस या कोई भी चीज हैगा, अगर तुसीं इन्हां दी सलाह मन्नोगे तो आई कैन अश्योर यू जिस पोजिशन से असीं हैगे हैं या कोई ब्यूरोक्रैट या पोलिटिशियन डिसीजन लेगा विजा विज ये डिसीजन लैणगे, कोई इहदे विच कोई शक ही नहीं है कि दैट डिसीजन विल बी डेफिनेटली मोर साइंटिफिक एंड मच बेटर दैन वट वी आर सीइंग टुडे। ठीक है डॉक्टर बेदी तुहाडा बहुत धन्यवाद, डॉक्टर पुरी तुहाडा बहुत धन्यवाद, दोनों मेहमानों ने इस चिट्ठी नाल सहमति जताई है ते साडियां सरकारां इस चिट्ठी नाल किन्नियां सहमतियां जताउंदियां ते सवाल उत्थे जाके रुकदा जदों इन्हां दी रिकमेंडेशनस है जिहड़ियां 11 रिकमेंडेशनस है उन्हां चों किन्नियां रिकमेंडेशनस मन्नियां जांदियां उस मुताबक फैसला होवे तां देश की सेहत लई बेहतर हो सकता है। जिवें इन्हां दोनों मेहमानों ने कहा कि जिहड़े फैसले आ उह स्ट्रैटेजिकल होने चाहिए आ, रणनीति है जिहड़ी उस विच सियासी सोच बाहर कढ के मैडिकल साइंस वाली सोच है जिहड़ी उह अपनानी चाहिए ना कि पोलिटिकल साइंस वाली सोच, क्योंकि साइंस है उसनूं समझना पवेगा ते सियासत नूं पासे रखना पवेगा। बहुत धन्यवाद।